ਬੰਦ ਦਰਵਾਜ਼ਾ ਭਾਗ 6ਵਾਂ। ਰਾਤ ਨੂੰ ਅਕਸਰ ਸੌਣ ਤੋਂ ਪਹਿਲਾਂ ਜਾਂ ਸ਼ਾਮ ਦੀ ਸੈਰ ਵੇਲੇ ਕੰਮੀ ਦਿਹਾੜੀ ਪੜ੍ਹੀ ਹੋਈ ਕਿਸੇ ਕਿਤਾਬ ਵਿੱਚੋਂ ਮਾਂ ਨੂੰ ਕਈ ਸਤਰਾਂ ਸੁਣਾਉਂਦੀ ਹੁੰਦੀ ਸੀ। ਅੱਜ ਕੰਮੀ ਨੇ ਕਿਸੇ ਕਿਤਾਬ ਦੀ ਗੱਲ ਨਾ ਛੋਹੀ। ਮਾਂ ਨੇ ਇੱਕ ਵਾਰ ਪੁੱਛਿਆ, 2 ਵਾਰ ਪੁੱਛਿਆ ਤੇ ਫਿਰ ਕੰਮੀ ਨੇ ਆਖਿਆ, ਅੱਜ ਮੈਂ ਇੱਕ ਫਰੈਂਚ ਨਾਚੀ ਦੀ ਜ਼ਿੰਦਗੀ ਪੜ੍ਹਦੀ ਪਈ ਸਾਂ। ਆਪਣੇ ਹੁਨਰ ਤੇ ਹੁਸਨ ਦੇ ਜ਼ੋਰ ਉਹ ਸਾਰੇ ਯੂਰਪ ਉੱਤੇ ਛਾਈ ਹੋਈ ਸੀ। ਕੰਮੀ ਨੇ ਅਚਾਨਕ ਮਾਂ ਵੱਲ ਵੇਖਿਆ। ਕੀ ਮੁਹੱਬਤ ਦੇ ਪੈਰਾਂ ਹੇਠਾਂ ਕਾਰਨ ਦੀ ਕੋਈ ਜ਼ਮੀਨ ਨਹੀਂ ਹੁੰਦੀ? ਫਿਰ ਮਾਂ ਦੇ ਜਵਾਬ ਨੂੰ ਉਡੀਕਣ ਤੋਂ ਪਹਿਲਾਂ ਹੀ ਆਖਣ ਲੱਗੀ, ਆਖਰਾਂ ਦੀ ਦੌਲਤ ਤੇ ਆਖਰਾਂ ਦੀ ਤਾਕਤ ਉਹਦੇ ਇੱਕ ਇਸ਼ਾਰੇ ਨਾਲ ਇਕੱਠੀ ਹੋ ਜਾਂਦੀ ਸੀ। ਪਰ ਉਹਨੂੰ ਇੱਕ ਰਾਹ ਜਾਂਦਾ ਬੰਦਾ ਚੰਗਾ ਲੱਗਣ ਲੱਗ ਪਿਆ। ਉਹਨੂੰ ਪੈਸੇ ਦੀ ਲੋੜ ਨਹੀਂ ਸੀ, ਪਰ ਉਹਨੇ ਉਹਨੂੰ ਬੜੀਆਂ ਖਰਚੀਲੀਆਂ ਫਰਮਾਇਸ਼ਾਂ ਪਾਈਆਂ ਤਾਂ ਕਿ ਉਹ ਹਾਰ ਕੇ ਉਹਦਾ ਸ਼ਹਿਰ ਛੱਡ ਜਾਏ। ਉਂਝ ਸੋਚਦੀ ਸੀ ਕਿ ਉਹ ਕਿਤੇ ਦੂਰ ਟੁਰ ਜਾਏ, ਪਰ ਜੇ ਉਹਨੂੰ ਕਿਸੇ ਔਰਤ ਨਾਲ ਗੱਲ ਕਰਦਿਆਂ ਵੇਖ ਲੈਂਦੀ, ਝੱਲੀ ਬੌਰੀ ਹੋ ਜਾਂਦੀ। ਉਹਨੂੰ ਗਾਲਾਂ ਤੱਕ ਕੱਢਣ ਲੱਗ ਪੈਂਦੀ, ਆਪ ਫਰਸ਼ ਉੱਤੇ ਲਿਟ ਲਿਟ ਕੇ ਰੋਂਦੀ। ਫਿਰ ਉਹ ਆਪਣੇ ਆਪ ਕੋਲੋਂ ਹਾਰ ਗਈ। ਇੱਕ ਦਿਨ ਉਹਨੂੰ ਕਹਿਣ ਲੱਗੀ, ਮੈਂ ਸਾਰੀ ਜ਼ਿੰਦਗੀ ਸਿਰਫ ਇੱਕੋ ਗੱਲ ਤੋਂ ਡਰਦੀ ਰਹੀ ਹਾਂ ਕਿ ਮੈਂ ਕਦੇ ਕਿਸੇ ਨੂੰ ਮੁਹੱਬਤ ਨਾ ਕਰਾਂ। ਇਹ ਮੁਹੱਬਤ ਔਰਤ ਨੂੰ ਸਿਰਫ ਇੱਕ ਪੀੜ ਦਿੰਦੀ ਹੈ, ਹੋਰ ਕੁਝ ਨਹੀਂ, ਤੇ ਮੈਂ ਆਪਣੇ ਆਪ ਨੂੰ ਪੀੜ ਤੋਂ ਬਚਾਉਣਾ ਚਾਹੁੰਦੀ ਸਾਂ। ਕੰਮੀ ਨੇ ਕਹਾਣੀ ਨੂੰ ਇੱਥੇ ਹੀ ਤੋੜ ਦਿੱਤਾ। ਮਾਂ ਨੇ ਆਖਿਆ ਕੁਝ ਨਾ, ਪੁੱਛਿਆ ਕੁਝ ਨਾ, ਸਿਰਫ ਕੰਮੀ ਦਾ ਹੱਥ ਆਪਣੇ ਹੱਥ ਵਿੱਚ ਘੁੱਟਿਆ। ਸੁਮੇਸ਼ ਦਾ ਬੁਖਾਰ ਬਿਲਕੁਲ ਲਹਿ ਗਿਆ ਸੀ। ਪੈਰ ਦੀ ਸੋਜ ਵੀ ਬੜੀ ਘਟ ਗਈ ਸੀ, ਪਰ ਅਜੇ ਬਿਸਤਰੇ ਵਿੱਚੋਂ ਉੱਠਣਾ ਉਹਨੂੰ ਮਨ੍ਹਾ ਸੀ। ਬਿਸਤਰੇ ਵਿੱਚ ਬੈਠਿਆਂ ਬੈਠਿਆਂ 1-2 ਘੰਟੇ ਕੰਮ ਕਰਨ ਵਾਸਤੇ ਉਹਨੇ ਡਾਕਟਰ ਨੂੰ ਪੁੱਛਿਆ। ਮੈਂ ਕੁੱਲੂਵਾਦੀ ਉੱਤੇ ਲੇਖ ਲਿਖਣੇ ਸਨ, ਉਹਨਾਂ ਲੋਕਾਂ ਦੀ ਰਹਿਣੀ ਬਹਿਣੀ, ਉਹਨਾਂ ਦੇ ਰਸਮੋ ਰਿਵਾਜ, ਉਹਨਾਂ ਦੇ ਗੀਤ ਨਾਚ। ਤੇ ਸੁਮੇਸ਼ ਨੇ ਦੀਵਾਰ ਨਾਲ ਟੰਗੇ ਹੋਏ ਆਪਣੇ ਕੈਮਰੇ ਵੱਲ ਵੇਖ ਕੇ ਡਾਕਟਰ ਨੂੰ ਆਖਿਆ, ਪਤਾ ਨਹੀਂ ਅਗਲੇ ਸਫ਼ਰ ਵਾਸਤੇ ਮੈਨੂੰ ਹੋਰ ਕਿੰਨੇ ਦਿਨ ਉਡੀਕਣਾ ਪਵੇਗਾ। ਮੇਰੇ ਕੋਲ ਕੁਝ ਤਰਜਮੇ ਦਾ ਕੰਮ ਹੈ, ਗਵਰਨਮੈਂਟ ਦੀਆਂ ਕਿਤਾਬਾਂ। ਇਹ ਮੈਂ 1-2 ਘੰਟੇ ਕੰਮ ਕਰ ਲਿਆ ਕਰਾਂ। 1-2 ਦਿਨ ਹੋਰ ਠਹਿਰ ਜਾਓ, ਬੈਠਣ ਨਾਲ ਵੀ ਪੈਰ ਉੱਤੇ ਭਾਰ ਪਵੇਗਾ, ਡਾਕਟਰ ਨੇ ਆਖਿਆ। ਸੁਮੇਸ਼ ਨੇ ਲੇਟਿਆਂ ਲੇਟਿਆਂ ਪੜ੍ਹਨ ਵਾਸਤੇ ਪ੍ਰਿੰਸੀਪਲ ਕੋਲੋਂ ਕੁਝ ਕਿਤਾਬਾਂ ਮੰਗੀਆਂ। ਤੁਸੀਂ ਭਾਵੇਂ ਰੋਜ਼ ਦੀ ਇੱਕ ਕਿਤਾਬ ਮੁਕਾ ਲਵੋ, ਪਰ ਇਹਦੇ ਕੋਲ ਬੜੀਆਂ ਕਿਤਾਬਾਂ ਨੇ, ਤੁਹਾਡੇ ਕੋਲੋਂ ਕਈ ਮਹੀਨੇ ਨਾ ਮੁੱਕ ਸਕਣ, ਪ੍ਰਿੰਸੀਪਲ ਨੇ ਕੰਮੀ ਵੱਲ ਹੱਥ ਕਰਕੇ ਆਖਿਆ। ਪਹਿਲੇ 3-4 ਦਿਨ ਪ੍ਰਿੰਸੀਪਲ ਤੇ ਕੰਮੀ ਦਿਨ ਵਿੱਚ 2 ਵਾਰੀ ਸੁਮੇਸ਼ ਦਾ ਹਾਲ ਪੁੱਛਣ ਆਉਂਦੀਆਂ ਸਨ। ਫਿਰ 2-3 ਦਿਨ ਕੰਮੀ ਜਿਵੇਂ ਸੁਮੇਸ਼ ਦੇ ਕਮਰੇ ਵਿੱਚ ਆਉਣ ਤੋਂ ਕਤਰਾਉਣ ਲੱਗ ਪਈ। ਕਿਸੇ ਵੇਲੇ ਕੋਈ ਕੰਮ ਕੱਢ ਲੈਂਦੀ, ਕਿਸੇ ਵੇਲੇ ਕੋਈ। ਪ੍ਰਿੰਸੀਪਲ ਇਕੱਲੀ ਜਾਂਦੀ। ਫਰੈਂਚ ਨਾਚੀ ਦੇ ਫਲਸਫੇ ਨੂੰ ਸ਼ਾਇਦ ਮੇਰੀ ਕੰਮੀ ਵੀ ਠੀਕ ਸਮਝਣ ਲੱਗ ਪਈ ਹੈ, ਅੱਜ ਪ੍ਰਿੰਸੀਪਲ ਨੇ ਹੱਸ ਕੇ ਕੰਮੀ ਨੂੰ ਆਖਿਆ ਸੀ। ਕੰਮੀ ਇਹ ਮੰਨਣ ਤੋਂ ਇਨਕਾਰੀ ਸੀ, ਇਸ ਲਈ ਇਹਦਾ ਸਬੂਤ ਦੇਣ ਲਈ ਅੱਜ ਉਹ ਪ੍ਰਿੰਸੀਪਲ ਦੇ ਨਾਲ ਸੁਮੇਸ਼ ਦਾ ਹਾਲ ਪੁੱਛਣ ਲਈ ਆ ਗਈ ਸੀ। ਹਾਂ, ਜਿਸ ਤਰ੍ਹਾਂ ਦੀਆਂ ਕਿਤਾਬਾਂ ਤੁਹਾਨੂੰ ਪਸੰਦ ਹੋਣ ਮੈਂ ਭੇਜ ਦਿਆਂਗੀ, ਕੰਮੀ ਨੇ ਸੁਮੇਸ਼ ਨੂੰ ਆਖਿਆ। ਤੇ ਫਿਰ ਕਿੰਨੀਆਂ ਹੀ ਕਿਤਾਬਾਂ ਦੇ ਨਾਂ ਲਏ ਜਿਹੜੀਆਂ ਤੁਸੀਂ ਇਹਨਾਂ ਵਿੱਚੋਂ ਨਾ ਪੜ੍ਹੀਆਂ ਹੋਣ, ਕੰਮੀ ਨੇ ਪੁੱਛਿਆ। ਅਗਲੇ ਦਿਨ ਸੁਮੇਸ਼ ਨੇ ਕਿਤਾਬਾਂ ਪੜ੍ਹਦਿਆਂ ਉਹਨਾਂ ਸਤਰਾਂ ਨੂੰ ਬੜੇ ਗਹੁ ਨਾਲ ਪੜ੍ਹਿਆ ਜਿਨ੍ਹਾਂ ਸਤਰਾਂ ਉੱਤੇ ਕੰਮੀ ਨੇ ਪੈਨਸਲ ਨਾਲ ਨਿਸ਼ਾਨ ਲਾਏ ਹੋਏ ਸਨ। ਕਿਤਾਬਾਂ ਦੀਆਂ ਕਹਾਣੀਆਂ ਨਾਲੋਂ ਜਿਵੇਂ ਉਹ ਨਿਸ਼ਾਨ ਲਾਉਣ ਵਾਲੀ ਦੀ ਕਹਾਣੀ ਬਹੁਤੀ ਪੜ੍ਹਦਾ ਪਿਆ ਸੀ। ਉਹ ਆਪਣੇ ਲੰਦਨ ਦੇ ਸਫ਼ਰ ਵਿੱਚੋਂ ਜੋ ਕੁਝ ਲਿਆਇਆ ਉਹ ਇੱਕ ਸਬਕ ਸੀ, ਇੱਕ ਜ਼ਖਮ ਸੀ। ਮੈਂ ਤੈਨੂੰ ਸਵਾਦ ਦਿੰਦੀ ਹਾਂ ਪਰ ਖੁਸ਼ੀ ਨਹੀਂ, ਇਹ ਮਾੜਾ ਹੈ। ਉਹਨੂੰ ਜਾਪਿਆ ਉਹ ਉਹਦੀ ਜ਼ਿੰਦਗੀ ਵਿੱਚੋਂ ਹਮੇਸ਼ਾ ਲਈ ਚਲੀ ਗਈ ਹੈ। ਉਹ ਗੁੱਸੇ ਨਹੀਂ ਸੀ, ਉਦਾਸ ਨਹੀਂ ਸੀ, ਸਿਰਫ ਥੱਕਿਆ ਹੋਇਆ ਸੀ, ਅੰਤਾਂ ਦਾ ਥੱਕਿਆ ਹੋਇਆ। ਤੇ ਉਹਨੂੰ ਜਾਪਿਆ ਉਹਦੇ ਅੰਦਰ ਕੁਝ ਮਰ ਗਿਆ ਸੀ। ਇਹ ਮਰਨ ਵਾਲੀ ਚੀਜ਼ ਸ਼ਾਇਦ ਉਹਦੀ ਜਵਾਨੀ ਸੀ। ਇਹ ਦੁਖਾਵੀਆਂ ਯਾਦਾਂ ਜਿਹੜੀਆਂ ਅਸੀਂ ਸਾਰੀ ਉਮਰ ਆਪਣੇ ਨਾਲ ਚੁੱਕੀ ਫਿਰਦੇ ਹਾਂ, ਪਰ ਕਦੇ ਉਹਨਾਂ ਦੀ ਗੱਲ ਨਹੀਂ ਕਰਦੇ। ਮੁਹੱਬਤ ਉਸ ਫੁੱਲ ਵਾਂਗ ਹੁੰਦੀ ਹੈ ਜਿਹਦੇ ਉਤਲੇ ਹਿੱਸੇ ਵਿੱਚ ਮਿਠਾਸ ਹੁੰਦੀ ਹੈ, ਹੇਠਲੇ ਹਿੱਸੇ ਵਿੱਚ ਕੁੜੱਤਣ। ਮੁਹੱਬਤ ਇੱਕ ਮਾਸੂਮ, ਨਿਰਦੋਸ਼, ਅਚਰਜ ਪਾਗਲਪਨ। ਹਰ ਲੰਘਦੇ ਦਿਨ ਵਿੱਚੋਂ ਉਹ ਸਿਆਣਪ ਦੀਆਂ 1 ਜਾਂ 2 ਬੂੰਦਾਂ ਨਿਚੋੜ ਲੈਂਦਾ ਸੀ। ਸਰੀਰ ਦੀ ਮਸ਼ੀਨ ਚੱਲਦੀ ਰਹਿੰਦੀ ਹੈ, ਦਿਲ ਧੱਕ ਧੱਕ ਕਰਦਾ, ਫੇਫੜੇ ਹਵਾ ਖਿੱਚਦੇ, ਨਹੁੰ ਤੇ ਵਾਲ ਉੱਗਦੇ ਰਹਿੰਦੇ ਹਨ, ਉਦੋਂ ਵੀ ਜਦੋਂ ਕਿ ਅਸੀਂ ਅੰਦਰੋਂ ਮਰ ਚੁੱਕੇ ਹੁੰਦੇ ਹਾਂ। ਸੁਮੇਸ਼ ਦੇ ਹੱਥੋਂ ਕਿਤਾਬ ਛੁੱਟ ਗਈ। ਉਹਨੂੰ ਜਾਪਿਆ ਉਹਨੇ ਕੰਮੀ ਨੂੰ ਪੜ੍ਹ ਲਿਆ ਸੀ, ਸਾਰਾ ਨਹੀਂ ਤਾਂ ਉਹਦਾ ਕੁਝ ਕੁ ਜ਼ਰੂਰ ਪੜ੍ਹ ਲਿਆ ਸੀ। ਉਸ ਦਿਨ ਡਾਕਟਰ ਨਾਲ ਗੱਲਾਂ ਕਰਦਿਆਂ ਸੁਮੇਸ਼ ਨੇ ਉਸ ਕੁਝ ਦੇ ਦੁਆਲੇ ਘੁੰਮਣ ਵਾਲੀ ਕੰਮੀ ਦੀ ਜ਼ਿੰਦਗੀ ਦੇ ਹਾਦਸੇ ਵੀ ਜਾਣ ਲਏ। ਇਹ ਕੁੜੀ ਕਮਲ ਬੜੀ ਗੰਭੀਰ ਤੇ ਸਿਆਣੀ ਜਾਪਦੀ ਹੈ, ਸੁਮੇਸ਼ ਨੇ ਮੇਜ਼ ਉੱਤੇ ਪਈਆਂ ਹੋਈਆਂ ਕਿਤਾਬਾਂ ਵੱਲ ਇਸ਼ਾਰਾ ਕਰਕੇ ਡਾਕਟਰ ਨੂੰ ਆਖਿਆ। ਹਾਂ, ਬਹੁਤ ਸਿਆਣੀ, ਬਹੁਤ ਚੰਗੀ। ਪਰ ਇਹ ਸਿਆਣਪ, ਇਹ ਚੰਗਿਆਈ? ਸੁਮੇਸ਼ ਕੁਝ ਰੁਕਿਆ, ਫਿਰ ਆਖਣ ਲੱਗਾ, ਮੇਰਾ ਖਿਆਲ ਹੈ ਕਿ ਕੋਈ ਵੀ ਸਿਆਣਪ, ਕੋਈ ਵੀ ਚੰਗਿਆਈ ਬਹੁਤ ਸਾਰੇ ਦੁੱਖਾਂ ਨੂੰ ਝੱਲਣ ਬਿਨਾਂ ਨਹੀਂ ਆਉਂਦੀ। ਡਾਕਟਰ ਨੇ ਸੁਮੇਸ਼ ਨੂੰ ਕਮਲ ਦੇ ਵਿਆਹ ਦੀ ਤੇ ਫਿਰ ਆਪਣੇ ਹੱਥੀਂ ਪਾਲ ਨਾਲ ਸ਼ੀਲ ਦਾ ਵਿਆਹ ਕਰਵਾ ਦੇਣ ਵਾਲੀ ਗੱਲ ਸੁਣਾ ਕੇ ਆਖਿਆ। ਇਹ ਉਹਦੀ ਦਲੇਰੀ ਅਚੰਭੇ ਦੀ ਹੱਦ ਤੱਕ ਦੀ ਦਲੇਰੀ ਹੈ, ਕਿਉਂ ਨਹੀਂ? ਸੁਮੇਸ਼ ਸੁਣਦਾ ਰਹਿ ਗਿਆ। ਫਿਰ ਉਹਨੂੰ ਖਿਆਲ ਆਇਆ, ਸਾਰੀ ਸਮਾਜਿਕ ਬਣਤਰ ਜਿਵੇਂ ਇੱਕ ਪੱਧਰੀ ਲੱਕੜੀ ਵਾਂਗ ਸੀ ਤੇ ਕਮਲ ਨੇ ਇੱਕ ਕਾਰੀਗਰ ਵਾਂਗ ਉਹਨੂੰ ਛਿੱਲ ਤਰਾਸ਼ ਕੇ ਉਹਦੇ ਵਿੱਚੋਂ ਆਪਣੀ ਮਰਜ਼ੀ ਦਾ ਇੱਕ ਕਾਨੂੰਨ ਘੜ ਲਿਆ ਸੀ।
ਡਾਕਟਰ ਸੁਮੇਸ਼ ਨੂੰ ਕੁਝ ਚਿਰ ਬਾਹਰ ਵਰਾਂਡੇ ਵਿੱਚ ਧੁੱਪੇ ਬਹਿਣ ਲਈ ਆਖ ਕੇ ਚਲਾ ਗਿਆ। ਸੁਮੇਸ਼ ਨੇ ਕਾਗਜ਼ ਕਲਮ ਲਿਆ, ਇੱਕ ਛੋਟਾ ਜਿਹਾ ਖੱਤ ਲਿਖਿਆ, ਸਿਰਫ ਇਹੋ ਸਮਾਜਿਕ ਬਣਤਰ ਦੀ ਸਿੱਧੀ ਲੱਕੜ ਵਿੱਚੋਂ ਇੱਕ ਕਾਰੀਗਰ ਵਾਂਗ ਆਪਣੀ ਮਰਜ਼ੀ ਦਾ ਕਾਨੂੰਨ ਘੜਨ ਵਾਲੀ ਗੱਲ, ਤੇ ਇੱਕ ਸਤਰ ਹੋਰ, ਇਸ ਦਲੇਰੀ ਨੂੰ ਮੇਰੀ ਪ੍ਰਣਾਮ। ਨੌਕਰ ਦੇ ਹੱਥ ਸੁਮੇਸ਼ ਨੇ ਕੰਮੀ ਨੂੰ ਕਿਤਾਬਾਂ ਵਾਪਸ ਭੇਜੀਆਂ। ਕਿਤਾਬਾਂ ਵਿੱਚ ਉਹ ਛੋਟਾ ਜਿਹਾ ਖੱਤ ਵੀ ਰੱਖ ਦਿੱਤਾ ਤੇ ਜ਼ਬਾਨੀ ਉਸ ਨੂੰ ਆਖਿਆ ਕਿ ਕੁਝ ਹੋਰ ਕਿਤਾਬਾਂ ਲੈ ਆਵੇ। ਰਾਤ ਨੂੰ ਸੁਮੇਸ਼ ਦਾ ਪੈਰ ਸੁੱਜ ਗਿਆ। ਉਹਨੂੰ ਪਤਾ ਸੀ ਗਲਤੀ ਉਹਦੀ ਆਪਣੀ ਸੀ। ਦੁਪਹਿਰੀ ਵਰਾਂਡੇ ਵਿੱਚ ਬੈਠੇ ਹੋਏ ਸੁਮੇਸ਼ ਨੇ ਬਾਹਰਲੇ ਬਗੀਚੇ ਵਿੱਚ ਕਿੰਨਾ ਚਿਰ ਤੁਰਨ ਦੀ ਖੇਚਲ ਕਰ ਲਈ ਸੀ। ਉਹਦੇ ਪੈਰੀਂ ਸਿਰਫ ਪਤਲੇ ਸਲੀਪਰ ਸਨ, ਜ਼ਮੀਨ ਸਿੱਲੀ ਸੀ, ਇੱਕ ਠੰਡ ਉਹਦੇ ਪੈਰ ਨੂੰ ਚੜ੍ਹ ਗਈ ਸੀ। ਡਾਕਟਰ ਦੇ ਗੁੱਸੇ ਨੂੰ ਉਹਨੇ ਕਿਸੇ ਤਰ੍ਹਾਂ ਠੰਡਾ ਕੀਤਾ, ਪਰ ਉਹਨੂੰ ਪੈਰ ਦੇ ਫਿਕਰ ਨਾਲ ਇੱਕ ਹੋਰ ਫਿਕਰ ਪੈ ਗਿਆ। ਤਰਜਮੇ ਦਾ ਕੁਝ ਕੰਮ ਉਹਨੇ ਬਹੁਤ ਛੇਤੀ ਮੁਕਾਉਣਾ ਸੀ ਤੇ ਹੁਣ ਬਿਸਤਰੇ ਵਿੱਚ ਬਹਿ ਕੇ ਕੰਮ ਕਰਨ ਦਾ ਮੌਕਾ ਵੀ ਉਹਨੇ ਆਪੇ ਗਵਾ ਲਿਆ ਸੀ। ਜੇ ਕਿਸੇ ਤਰ੍ਹਾਂ ਤੁਸੀਂ ਮੇਰੀ ਮਦਦ ਕਰੋ, ਉਹਨੇ ਸਵੇਰੇ ਪ੍ਰਿੰਸੀਪਲ ਦੀ ਮਿੰਨਤ ਕੀਤੀ। ਮੈਂ ਬੋਲਦਾ ਜਾਵਾਂਗਾ, ਕੋਈ ਮੇਰੇ ਕੋਲ ਬੈਠ ਕੇ ਲਿਖਦਾ ਜਾਵੇ। ਪ੍ਰਿੰਸੀਪਲ ਨੇ ਕੰਮੀ ਨੂੰ ਤੇ ਸਟਾਫ ਦੀਆਂ ਬਾਕੀ ਉਸਤਾਨੀਆਂ ਨੂੰ ਆਖਿਆ ਕਿ ਉਹ ਰੋਜ਼ ਵਾਰੋ-ਵਾਰੀ ਇੱਕ ਘੰਟਾ ਸੁਮੇਸ਼ ਦੀ ਮਦਦ ਕਰ ਦੇਣ। ਜਦੋਂ ਸੁਮੇਸ਼ ਦੇ ਬੋਲਣ ਦੀ ਤੇ ਕੰਮੀ ਦੇ ਲਿਖਣ ਦੀ ਵਾਰੀ ਆਉਂਦੀ, ਭਾਵੇਂ ਉਹ ਕੰਮ ਤੋਂ ਬਿਨਾਂ ਹੋਰ ਕੋਈ ਗੱਲ ਨਹੀਂ ਸਨ ਕਰਦੇ, ਪਰ ਬਿਮਾਰ ਮੂੰਹ ਉੱਤੇ ਇੱਕ ਗੁਲਾਬੀ ਰੰਗ ਫਿਰ ਜਾਂਦਾ। ਕੰਮੀ ਨੇ ਅਜੇ ਕਾਗਜ਼ ਕਲਮ ਫੜੇ ਹੀ ਸਨ। ਸੁਮੇਸ਼ ਇੱਕ ਟੈਕਨੀਕਲ ਲਫ਼ਜ਼ ਵਾਸਤੇ ਡਿਕਸ਼ਨਰੀ ਵੇਖਦਾ ਪਿਆ ਸੀ। ਇੰਨੀ ਤੇਜ਼ ਹਵਾ ਚੱਲੀ, ਜਾਪਿਆ ਹੁਣੇ ਇੱਕ ਝੱਖੜ ਝੁੱਲ ਪਵੇਗਾ। ਸੁਮੇਸ਼ ਦੀਆਂ ਲੱਤਾਂ ਉੱਤੇ ਸਿਰਫ ਇੱਕ ਚਾਦਰ ਸੀ। ਕੰਮੀ ਨੇ ਉਹਦੇ ਪੈਰ ਨੂੰ ਨਿੱਘਿਆਂ ਕਰਨ ਲਈ ਇੱਕ ਕੰਬਲ ਵੀ ਉੱਤੇ ਦੇ ਦਿੱਤਾ। ਹਵਾ ਤੋਂ ਬਚਣ ਲਈ ਕਮਰੇ ਦੇ ਖੁੱਲ੍ਹੇ ਬੂਹੇ ਨੂੰ ਭੀੜਿਆ। ਹਵਾ ਪੈਰੋਂ ਪੈਰ ਹਨੇਰੀ ਬਣ ਗਈ ਸੀ। ਦਿਨ ਭਾਵੇਂ ਅਜੇ ਡੁੱਬਿਆ ਨਹੀਂ ਸੀ, ਪਰ ਦਿਨ ਦਾ ਸਾਰਾ ਚਾਨਣ ਮਿੱਟੀ ਰੰਗਾ ਹੋ ਗਿਆ ਸੀ। ਕਮਰੇ ਵਿੱਚ ਲੈਂਪ ਬਲਦਾ ਪਿਆ ਸੀ। ਫਿਰ ਇੱਕ ਤੇਜ਼ ਬਾਰਿਸ਼ ਲਹਿ ਪਈ। ਅੱਸੂ ਦਾ ਮਹੀਨਾ ਜਿਵੇਂ ਕੁਝ ਮਿੰਟਾਂ ਵਿੱਚ ਹੀ ਪੋਹ ਮਾਘ ਬਣ ਗਿਆ। ਕੰਮੀ ਨੇ ਸੁਮੇਸ਼ ਦੇ ਸੂਟਕੇਸ ਵਿੱਚੋਂ ਇੱਕ ਸਵੈਟਰ ਕੱਢ ਦਿੱਤਾ। ਇੱਕ ਉੱਥੇ ਹੋਰ ਵੀ ਸਵੈਟਰ ਹੈ, ਕਾਲੇ ਰੰਗ ਦਾ, ਸਾਰੀਆਂ ਬਾਹਾਂ ਵਾਲਾ, ਸੁਮੇਸ਼ ਨੇ ਆਖਿਆ। ਕੰਮੀ ਨੇ ਸਵੈਟਰ ਕੱਢਿਆ। ਸੁਮੇਸ਼ ਨੇ ਉਹ ਸਵੈਟਰ ਮੁੜ ਕੇ ਕੰਮੀ ਨੂੰ ਫੜਾਉਂਦਿਆਂ ਆਖਿਆ, ਇਹ ਤੁਸੀਂ ਪਾ ਲਵੋ। ਮੈਂ? ਕੰਮੀ ਨੇ ਸਵੈਟਰ ਮੇਜ਼ ਉੱਤੇ ਰੱਖ ਕੇ ਕਿਹਾ, ਨਹੀਂ, ਮੈਨੂੰ ਲੋੜ ਨਹੀਂ। ਬਾਰੀ ਵਿੱਚੋਂ ਆਉਂਦੀ ਹਵਾ ਪਿੰਡੇ ਨੂੰ ਚੀਰਦੀ ਪਈ ਸੀ। ਸੁਮੇਸ਼ ਨੂੰ ਪਤਾ ਸੀ ਕਿ ਕੰਮੀ ਨੇ ਗਲਤ ਆਖਿਆ ਸੀ। ਕੰਮੀ ਨੂੰ ਵੀ ਪਤਾ ਸੀ ਕਿ ਉਹਨੇ ਗਲਤ ਆਖਿਆ ਸੀ। ਠੰਡ ਨਾਲ ਉਹਦੀਆਂ ਬਾਹਾਂ ਨੀਲੀਆਂ ਹੁੰਦੀਆਂ ਜਾਂਦੀਆਂ ਸਨ। ਸੁਮੇਸ਼ ਨੇ ਬਾਂਹ ਲੰਮੀ ਕਰਕੇ ਮੇਜ਼ ਉੱਤੋਂ ਸਵੈਟਰ ਚੁੱਕਿਆ, ਫਿਰ ਕੰਮੀ ਵੱਲ ਵਧਾਇਆ। ਇਹ ਪਾ ਲਵੋ, ਨਹੀਂ ਤਾਂ ਮੈਂ ਪੈਰਾਂ ਉੱਤੋਂ ਕੰਬਲ ਲਾ ਕੇ ਪੈਰ ਨੂੰ ਠੰਡ ਲਵਾ ਲਿਆਂਗਾ। ਸੁਮੇਸ਼ ਦੇ ਇਸ ਡਰਾਵੇ ਤੋਂ ਸੁਮੇਸ਼ ਨੂੰ ਵੀ ਹਾਸਾ ਆ ਗਿਆ ਤੇ ਕੰਮੀ ਨੂੰ ਵੀ। ਕੰਮੀ ਨੇ ਸਵੈਟਰ ਪਾ ਲਿਆ। ਹਵਾ ਦੇ ਤੇਜ਼ ਝੋਂਕਿਆਂ ਨਾਲ ਲੈਂਪ ਦੀ ਬੱਤੀ ਡੁਬਕੂੰ ਡੁਬਕੂੰ ਕਰਦੀ ਪਈ ਸੀ। ਫਿਰ ਬਾਰੀ ਵਿੱਚੋਂ ਇੱਕ ਵਾਛੜ ਆਈ, ਨਾਲ ਹੀ ਤੇਜ਼ ਹਵਾ। ਕੰਮੀ ਦੇ ਵਾਲ ਉਹਦੇ ਮੱਥੇ ਉੱਤੇ ਖਿੱਲਰ ਪਏ। ਲੈਂਪ ਦੀ ਬੱਤੀ ਬੁਝ ਗਈ। ਕੰਮੀ ਨੇ ਦੌੜ ਕੇ ਬਾਰੀ ਬੰਦ ਕੀਤੀ। ਕਮਰੇ ਵਿੱਚ ਅਸਲੋਂ ਹਨੇਰਾ ਹੋ ਗਿਆ ਸੀ। ਸਰਾਂਦੀ ਪਏ ਹੋਏ ਸਿਗਰਟ ਮਾਚਿਸ ਵੱਲ ਹੱਥ ਮਾਰ ਕੇ ਸੁਮੇਸ਼ ਨੇ ਮਾਚਿਸ ਲੱਭੀ ਤੇ ਇੱਕ ਤੀਲੀ ਬਾਲੀ। ਕੰਮੀ ਬੁਝੇ ਹੋਏ ਲੈਂਪ ਨੂੰ ਮੁੜ ਕੇ ਬਾਲਣਾ ਚਾਹੁੰਦੀ ਸੀ। ਉਹਨੇ ਮਾਚਿਸ ਲੈਣ ਲਈ ਸੁਮੇਸ਼ ਦੇ ਸਿਰਹਾਣੇ ਵੱਲ ਹੱਥ ਉਡਾਇਆ। ਗੂੜਾ ਕਾਲਾ ਸਵੈਟਰ, ਮੱਥੇ ਉੱਤੇ ਕਾਲੇ ਸ਼ਾਹ ਵਾਲਾਂ ਦਾ ਇੱਕ ਝੁੰਬਰ, ਕਮਰੇ ਦੇ ਗੂੜੇ ਹਨੇਰੇ ਵਿੱਚ ਇੱਕ ਤੀਲੀ ਦੀ ਹਲਕੀ ਜਿਹੀ ਰੌਸ਼ਨੀ। ਸੁਮੇਸ਼ ਨੂੰ ਕੰਮੀ ਦਾ ਮੂੰਹ ਇਸ ਤਰ੍ਹਾਂ ਜਾਪਿਆ ਜਿਵੇਂ ਉਹ ਲੈਂਪ ਵਾਂਗ ਜਗਦਾ ਹੋਵੇ। ਫਿਰ ਹਥਲੀ ਤੀਲੀ ਬੁਝ ਗਈ। ਸੁਮੇਸ਼ ਨੇ ਇੱਕ ਹੋਰ ਤੀਲੀ ਬਾਲੀ। ਉਹਨੂੰ ਜਾਪਿਆ ਉਹਦੇ ਹੱਥ ਕੰਬਦੇ ਪਏ ਸਨ। ਇਸ ਦੂਸਰੀ ਤੀਲੀ ਦੀ ਰੌਸ਼ਨੀ ਵਿੱਚ ਕੰਮੀ ਨੇ ਲੈਂਪ ਜਗਾ ਲਿਆ। ਅਡੋਲ ਪਰਾਂ ਕੁਰਸੀ ਉੱਤੇ ਬੈਠ ਗਈ ਤੇ ਹੱਥ ਵਿੱਚ ਕਾਗਜ਼ ਪਕੜਦੀ ਨੇ ਆਖਿਆ, ਲਿਖਾਓ। ਸੁਮੇਸ਼ ਕੁਝ ਨਾ ਬੋਲਿਆ। ਕੰਮੀ ਨੇ ਉਹਦੇ ਵੱਲ ਤੱਕਿਆ। ਸੁਮੇਸ਼ ਦੀਆਂ ਅੱਖਾਂ ਨੂੰ ਜਿਵੇਂ ਕੋਈ ਕਿਤਾਬ ਨਹੀਂ ਸੀ ਦਿਸਦੀ ਪਈ, ਸਿਰਫ ਕੰਮੀ ਦਾ ਮੂੰਹ ਦਿਸਦਾ ਪਿਆ ਸੀ। ਇਹ ਚੁੱਪ ਇੱਕ ਅਸਮਾਨ ਜਿੱਡੀ ਚੌੜੀ ਸੀ, ਪਰ ਇਸ ਅਸਮਾਨ ਵਿੱਚ ਜਿਵੇਂ ਇੱਕ ਝੱਖੜ ਭਰਿਆ ਹੋਇਆ ਸੀ, ਕਹਿਰਾਂ ਦਾ ਮੀਂਹ ਭਰਿਆ ਹੋਇਆ ਸੀ। ਕੰਮੀ? ਸੁਮੇਸ਼ ਦੇ ਹੋਂਠ ਕੰਬੇ। ਆਵਾਜ਼ ਕੰਮੀ ਦੇ ਸਾਰੇ ਪਿੰਡੇ ਨੂੰ ਛੋਹੀ। ਇਸੇ ਲਈ ਕੰਮੀ ਨੇ ਧਿਆਨ ਨੀਵੇਂ ਪਾਈ ਰੱਖਿਆ। ਉਹ ਸੁਮੇਸ਼ ਵੱਲ ਤੱਕੀ ਨਹੀਂ। ਉਹਨੂੰ ਜਾਪਦਾ ਸੀ ਉਹਦੀਆਂ ਅੱਖਾਂ ਵਿੱਚੋਂ ਇਸ ਸ਼ੋਅ ਦਾ ਸਬੂਤ ਲੱਭ ਪਵੇਗਾ। ਸੁਮੇਸ਼ ਨੂੰ ਜਾਪਿਆ ਜਿਵੇਂ ਉਹਦੀ ਆਵਾਜ਼ ਇੱਕ ਦੀਵਾਰ ਨਾਲ ਟਕਰਾ ਕੇ ਮੁੜ ਉਹਦੇ ਕੋਲ ਹੀ ਵਾਪਸ ਆ ਗਈ ਸੀ। ਗਲਤੀ ਇੱਕ ਮਰਦ ਦੀ ਸੀ ਕੰਮੀ, ਪਰ ਤੂੰ ਉਹਦੀ ਸਜ਼ਾ ਦੁਨੀਆ ਦੇ ਸਭਨਾਂ ਮਰਦਾਂ ਨੂੰ ਦੇਵੇਂਗੀ। ਇਹ ਪਹਿਲੀ ਵਾਰ ਸੀ ਜਦੋਂ ਸੁਮੇਸ਼ ਨੇ ਕੰਮੀ ਨੂੰ ਤੂੰ ਕਹਿ ਕੇ ਬੁਲਾਇਆ। ਮੇਰੇ ਤਜਰਬੇ ਦੀ ਜੇ ਕੋਈ ਸਜ਼ਾ ਏ ਤਾਂ ਉਹ ਸਿਰਫ ਮੈਨੂੰ ਏ, ਹੋਰ ਕਿਸੇ ਨੂੰ ਨਹੀਂ, ਕੰਮੀ ਨੇ ਹੌਲੀ ਜਿਹੀ ਆਖਿਆ। ਫਿਰ ਮੈਨੂੰ ਕਿਉਂ ਜਾਪਦਾ ਏ ਕਿ ਇਹ ਸਜ਼ਾ ਮੈਨੂੰ ਮਿਲ ਰਹੀ ਹੈ? ਸੁਮੇਸ਼ ਨੇ ਛੇਤੀ ਨਾਲ ਆਖਿਆ। ਕੰਮੀ ਕੋਲ ਇਸ ਔਖੇ ਸਵਾਲ ਦਾ ਕੋਈ ਜਵਾਬ ਨਹੀਂ ਸੀ। ਦਰਵਾਜ਼ਾ ਖੜਕਿਆ। ਕੰਮੀ ਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ। ਡਾਕਟਰ ਦੀ ਆਮਦ ਨੇ ਕੰਮੀ ਨੂੰ ਜਵਾਬ ਦੇਣ ਦੇ ਔਖ ਤੋਂ ਬਚਾ ਲਿਆ। ਸਵਾਲ ਉੱਥੇ ਦਾ ਉੱਥੇ ਖਲੋਤਾ ਰਿਹਾ। ਬਾਹਰ ਆਖਰਾਂ ਦਾ ਤੂਫਾਨ ਹੈ, ਡਾਕਟਰ ਨੇ ਆਖਿਆ। ਉਹ ਸਿਰ ਤੋਂ ਪੈਰਾਂ ਤੱਕ ਮੀਂਹ ਵਿੱਚ ਗੋਤ ਹੋਇਆ ਪਿਆ ਸੀ। ਸੁਮੇਸ਼ ਦੇ ਹੋਠਾਂ ਉੱਤੇ ਹਲਕੀ ਜਿਹੀ ਮੁਸਕਰਾਹਟ ਆਈ। ਇੱਕ ਵਾਰ ਉਹਨੇ ਕੰਮੀ ਵੱਲ ਵੇਖਿਆ। ਕੰਮੀ ਨੂੰ ਜਾਪਿਆ ਸੁਮੇਸ਼ ਦੇ ਅੰਦਰ ਇੱਕ ਤੂਫਾਨ ਸੀ। ਅੱਖਾਂ ਦੀਆਂ ਖੁੱਲ੍ਹੀਆਂ ਬਾਰੀਆਂ ਵਿੱਚੋਂ ਉਹ ਤੂਫਾਨ ਅੰਦਰ ਆਉਂਦਾ ਪਿਆ ਸੀ। ਕੰਮੀ ਦੇ ਕਮਰੇ ਵਿੱਚ
ਕੰਮੀ ਦੇ ਮਨ ਵਿੱਚ। ਉਹ ਸਿਰ ਤੋਂ ਪੈਰਾਂ ਤੱਕ ਕੰਬ ਗਈ। ਮੈਂ ਕੱਪੜੇ ਬਦਲ ਲਵਾਂ, ਡਾਕਟਰ ਨੇ ਆਖਿਆ ਤੇ ਫਿਰ ਕੰਮੀ ਵੱਲ ਵੇਖਿਆ। ਜੇ ਕਮਲ ਤੁਸੀਂ ਥੋੜ੍ਹੀ ਜਿਹੀ ਖੇਚਲ ਕਰੋ, ਕੌਫੀ ਬਣਾ ਦਿਓ ਹੁਣੇ 5 ਮਿੰਟਾਂ ਵਿੱਚ, ਕੰਮੀ ਨੇ ਆਖਿਆ ਤੇ ਡਾਕਟਰ ਦੀ ਰਸੋਈ ਵਿੱਚ ਚਲੀ ਗਈ। ਸਵੇਰੇ ਚਾਹ ਦਾ ਪਿਆਲਾ ਮਾਂ ਨੂੰ ਫੜਾਉਂਦਿਆਂ ਕੰਮੀ ਮਾਂ ਦੇ ਬਿਸਤਰੇ ਵਿੱਚ ਬਹਿ ਗਈ, ਫਿਰ ਲੇਟ ਗਈ। ਮਾਂ ਨੇ ਚਾਹ ਪੀਤੀ, ਖਾਲੀ ਪਿਆਲਾ ਕੋਲ ਪਏ ਹੋਏ ਮੇਜ਼ ਉੱਤੇ ਰੱਖਿਆ ਤੇ ਫਿਰ ਕੰਮੀ ਦਾ ਸਿਰ ਸਿਰਹਾਣੇ ਤੋਂ ਚੁੱਕਿਆ। ਸਿਰਹਾਣਾ ਕੰਮੀ ਦੇ ਅਥਰੂਆਂ ਨਾਲ ਗਿੱਲਾ ਹੋਇਆ ਪਿਆ ਸੀ। ਕੰਮੀ, ਮਾਂ ਨੇ ਆਪਣੇ ਰੁਮਾਲ ਨਾਲ ਕੰਮੀ ਦਾ ਮੂੰਹ ਪੂੰਝਿਆ ਤੇ ਫਿਰ ਅੱਖਾਂ ਵਿੱਚ ਸਵਾਲ ਪਾ ਕੇ ਕੰਮੀ ਵੱਲ ਵੇਖਿਆ। ਮੈਨੂੰ ਡਰ ਲੱਗਦਾ ਹੈ ਮਾਂ, ਬਹੁਤ ਡਰ ਲੱਗਦਾ ਹੈ। ਕੰਮੀ ਨੇ ਫਿਰ ਸਿਰਹਾਣੇ ਉੱਤੇ ਮੂੰਹ ਮੁੱਦਾ ਕਰ ਲਿਆ। ਸੁਮੇਸ਼ ਨੇ ਕੁਝ ਆਖਿਆ ਏ? ਮਾਂ ਕੰਮੀ ਦੇ ਨਾਲ ਹੀ ਬਿਸਤਰੇ ਵਿੱਚ ਲੰਮੀ ਪੈ ਗਈ। ਬਾਹਰੋਂ ਕੋਈ ਕੁਝ ਨਹੀਂ ਕਹਿ ਸਕਦਾ ਮਾਂ, ਇਹ ਜਦੋਂ ਕੋਈ ਡਰ ਲੱਗਦਾ ਏ ਆਪਣੇ ਅੰਦਰੋਂ ਹੀ ਲੱਗਦਾ ਏ। ਕੰਮੀ ਨੇ ਇੱਕ ਹੌਂਕਾ ਭਰਿਆ ਫਿਰ ਆਖਿਆ। ਮੈਂ ਸਮਝਿਆ ਸੀ ਮੇਰੇ ਅੰਦਰ ਕੁਝ ਨਹੀਂ, ਕਿਸੇ ਮਰਦ ਵਾਸਤੇ ਕੁਝ ਨਹੀਂ, ਪਰ ਇਸ ਆਪਣੇ ਅੰਦਰ ਦਾ ਵੀ ਪਤਾ ਨਹੀਂ ਹੁੰਦਾ। ਸੁਮੇਸ਼ ਨੂੰ ਪਾਲ ਵਾਲੀ ਗੱਲ ਦਾ ਪਤਾ ਏ? ਮਾਂ ਨੇ ਜ਼ਰਾ ਠਹਿਰ ਕੇ ਪੁੱਛਿਆ। ਹਾਂ ਪਤਾ ਏ, ਸ਼ਾਇਦ ਉਹਨੇ ਡਾਕਟਰ ਕੋਲੋਂ ਸੁਣੀ ਹੈ। ਕੁਝ ਕਹਿੰਦਾ ਸੀ? ਉਹਨੇ ਮੈਨੂੰ ਇੱਕ ਛੋਟਾ ਜਿਹਾ ਖੱਤ ਲਿਖਿਆ ਸੀ ਕਿ ਸਮਾਜ ਦੀ ਬਣਤਰ ਇੱਕ ਸਿੱਧੀ ਪੱਧਰੀ ਲੱਕੜ ਵਾਂਗ ਸੀ। ਤੂੰ ਇੱਕ ਕਾਰੀਗਰ ਵਾਂਗ ਉਸ ਲੱਕੜ ਨੂੰ ਛਿੱਲ ਤਰਾਸ਼ ਕੇ ਆਪਣੀ ਮਰਜ਼ੀ ਦਾ ਕਾਨੂੰਨ ਘੜ ਲਿਆ। ਇਸ ਤੇਰੀ ਦਲੇਰੀ ਨੂੰ ਮੇਰੀ ਪ੍ਰਣਾਮ। ਖੱਤ ਬਹੁਤ ਸੋਹਣਾ ਹੈ ਪਰ। ਮਾਂ ਚੁੱਪ ਹੋ ਗਈ, ਫਿਰ ਆਖਣ ਲੱਗੀ। ਦੂਰੋਂ ਪ੍ਰਣਾਮ ਕਰ ਲੈਣੀ ਸੌਖੀ ਹੁੰਦੀ ਹੈ, ਪਰ ਉਹਨਾਂ ਮੁਸ਼ਕਲਾਂ ਦਾ ਸਾਥ ਦੇਣਾ ਹੋਰ ਚੀਜ਼ ਹੁੰਦੀ ਹੈ। ਮਾਂ ਫਿਰ ਚੁੱਪ ਹੋ ਗਈ, ਠਹਿਰ ਕੇ ਆਖਣ ਲੱਗੀ। ਕਾਨੂੰਨਨ ਅਜੇ ਤੈਨੂੰ ਪਾਲ ਕੋਲੋਂ ਤਲਾਕ ਵੀ ਤਾਂ ਨਹੀਂ ਮਿਲਿਆ। ਕੰਮੀ ਨੇ ਨਾ ਵਿਆਹ ਵਾਲੀ ਗੱਲ ਨੂੰ ਸੋਚਿਆ, ਨਾ ਤਲਾਕ ਵਾਲੀ ਗੱਲ ਨੂੰ। ਉਹ ਸਿਰਫ ਆਪਣੇ ਮਨ ਨੂੰ ਫੋਲਦੀ ਪਈ ਸੀ। ਆਖਣ ਲੱਗੀ, ਕੱਲ੍ਹ ਉਹਨੇ ਮੈਨੂੰ ਆਪਣਾ ਸਵੈਟਰ ਪਾਉਣ ਲਈ ਦਿੱਤਾ। ਰਾਤ ਸੌਣ ਲੱਗਿਆ ਮੈਂ ਉਹ ਸਵੈਟਰ ਲਾਹਣ ਲੱਗੀ, ਫਿਰ ਉਹ ਮੇਰੇ ਕੋਲੋਂ ਲਾਹਿਆ ਨਾ ਗਿਆ। ਮੈਂ ਸਾਰੀ ਰਾਤ ਉਹ ਸਵੈਟਰ ਪਾ ਕੇ ਸੁੱਤੀ ਰਹੀ। ਹੁਣ ਸਵੇਰੇ ਮੈਂ ਉਹ ਸਵੈਟਰ ਕਿਸੇ ਦੇ ਹੱਥ ਵਾਪਸ ਭੇਜ ਦਿੱਤਾ ਏ ਪਰ। ਕੰਮੀ ਚੁੱਪ ਹੋ ਗਈ। ਮਾਂ ਨੇ ਉਹਦੀ ਅਣਕਹੀ ਗੱਲ ਵੀ ਸੁਣ ਲਈ, ਪਰ ਮੈਨੂੰ ਜਾਪਦਾ ਏ ਜਿਵੇਂ ਉਹ ਸਵੈਟਰ ਅਜੇ ਵੀ ਮੇਰੇ ਗਲ ਵਿੱਚ ਪਿਆ ਹੋਇਆ ਏ। ਕੁਝ ਚਿਰ ਪਿੱਛੋਂ ਕੰਮੀ ਮਾਂ ਦੇ ਬਿਸਤਰੇ ਵਿੱਚੋਂ ਉੱਠੀ। ਤਿਆਰ ਹੋਣ ਦਾ ਤੇ ਸਕੂਲ ਜਾਣ ਦਾ ਵੇਲਾ ਹੋ ਗਿਆ ਸੀ। ਬਾਹਰ ਸੜਕ ਉੱਤੇ ਖਲੋ ਕੇ ਕੰਮੀ ਨੇ ਚਾਰੋਂ ਪਾਸੇ ਤੱਕਿਆ। ਹੋਣੀ ਦਾ ਰੱਥ ਹਜੇ ਦਿਸਦਾ ਨਹੀਂ ਸੀ, ਪਰ ਉਹਦੇ ਪਹੀਆਂ ਦਾ ਖੜਾਕ ਉਹਦੇ ਕੰਨਾਂ ਵਿੱਚ ਪੈਂਦਾ ਹੋਇਆ ਸੀ। ਕੰਮੀ ਆਪਣੇ ਕਮਰੇ ਵਿੱਚ ਗਈ, ਅਲਮਾਰੀ ਖੋਲ੍ਹ ਕੇ ਸਕੂਲ ਜਾਣ ਲਈ ਕੱਪੜੇ ਕੱਢੇ ਤੇ ਫਿਰ ਗੁਸਲਖਾਨੇ ਚਲੀ ਗਈ। ਅਜੇ ਕੰਘੀ ਵਾਂਦੀ ਪਈ ਸੀ, ਦਰਵਾਜ਼ਾ ਖੜਕਿਆ। ਜਿਹੜੇ ਨੌਕਰ ਹੱਥ ਕੰਮੀ ਨੇ ਸੁਮੇਸ਼ ਦਾ ਸਵੈਟਰ ਵਾਪਸ ਭੇਜਿਆ ਸੀ, ਉਹ ਨੌਕਰ ਸੁਮੇਸ਼ ਦਾ ਖੱਤ ਲੈ ਕੇ ਆਇਆ ਸੀ। ਨੌਕਰ ਚਲਾ ਗਿਆ। ਕੰਮੀ ਨੇ ਖੱਤ ਪੜ੍ਹਿਆ। ਲਿਖਿਆ ਹੋਇਆ ਸੀ, ਮੇਰੀ ਸਭ ਕੁਝ। ਕੱਲ੍ਹ ਤੋਂ ਪਹਿਲਾਂ ਇਹ ਮੇਰਾ ਸਵੈਟਰ ਇੱਕ ਸਧਾਰਨ ਸਵੈਟਰ ਸੀ। ਅੱਜ ਤੋਂ ਇਹ ਮੇਰੇ ਲਈ ਮੁਤਬਰਕ ਬਣ ਗਿਆ ਹੈ। ਨਾ ਮੈਂ ਇਸ ਨੂੰ ਕਦੇ ਧੋਵਾਂਗਾ ਨਾ ਪਾਵਾਂਗਾ। ਇਹਦੇ ਵਿੱਚ ਇੱਕ ਤੇਰੀ ਖੁਸ਼ਬੂ ਹੈ, ਇੱਕ ਤੇਰਾ ਅਹਿਸਾਸ ਸਾਂਭ ਰੱਖਾਂਗਾ ਮੈਂ, ਜੋ ਤੇਰਾ ਕੁਝ ਵੀ ਨਹੀਂ। ਕੰਮੀ ਨੂੰ ਜਾਪਿਆ ਇਹ ਖੱਤ ਨਹੀਂ ਸੀ, ਇੱਕ ਨਜ਼ਮ ਸੀ, ਸਦੀਵੀ ਮਰਦ ਦੀ ਸਦੀਵੀ ਔਰਤ ਵਾਸਤੇ ਲਿਖੀ ਹੋਈ ਨਜ਼ਮ। ਤੇ ਫਿਰ ਉਹਨੂੰ ਜਾਪਿਆ ਉਹਦਾ ਸਭ ਕੁਝ ਉਹਦੇ ਅਰਪਣ ਹੁੰਦਾ ਜਾਂਦਾ ਸੀ, ਜਿਹਨੇ ਲਿਖਿਆ ਸੀ, ਮੈਂ ਜੋ ਤੇਰਾ ਕੁਝ ਵੀ ਨਹੀਂ। ਇਹ ਮੀਂਹਾਂ ਨਾਲ ਭਿੱਜਿਆ ਹੋਇਆ ਮੌਸਮ ਸੁਮੇਸ਼ ਦੇ ਪੈਰ ਲਈ ਚੰਗਾ ਨਹੀਂ ਸੀ। ਕਿਸੇ ਦਿਨ ਸੋਜ ਲਹਿ ਜਾਂਦੀ ਤੇ ਕਿਸੇ ਦਿਨ ਫੇਰ ਹੋ ਜਾਂਦੀ। ਡਾਕਟਰ ਨੇ ਸਲਾਹ ਦਿੱਤੀ ਕਿ ਉਹ ਵਾਪਸ ਚਲਾ ਜਾਵੇ। ਖੁਸ਼ਕ ਮੌਸਮ ਵਿੱਚ ਉਹਦਾ ਪੈਰ ਆਪਣੇ ਆਪ ਠੀਕ ਹੋ ਜਾਵੇਗਾ। ਰਾਹ ਵਾਸਤੇ ਉਹਨੇ ਕੁਝ ਦਵਾਈਆਂ ਦੇ ਦਿੱਤੀਆਂ। ਕੰਮੀ ਸੁਮੇਸ਼ ਦੇ ਖਿਲਰੇ ਹੋਏ ਕੱਪੜੇ ਉਹਦੇ ਸੂਟਕੇਸ ਵਿੱਚ ਸਾਂਭਦੀ ਪਈ ਸੀ। ਬਸ ਚਲਾ ਜਾਵਾਂ? ਕੰਮੀ ਦੇ ਪਿੱਛੇ ਖਲੋਤੇ ਸੁਮੇਸ਼ ਨੇ ਉੜ ਕੇ ਕੰਮੀ ਦੇ ਮੋਢੇ ਉੱਤੇ ਹੱਥ ਰੱਖਿਆ। ਕੰਮੀ ਤ੍ਰਹਿ ਕੇ ਖਲੋ ਗਈ। ਸੁਮੇਸ਼ ਦੇ ਹੱਥ ਉਹਨੇ ਪੋਲੀ ਜਿਹੀ ਮੋਢਿਆਂ ਤੋਂ ਹਟਾ ਦਿੱਤੇ। ਸਾਹਮਣੇ ਖਲੋਤੀ ਕੰਮੀ ਨੂੰ ਸੁਮੇਸ਼ ਨੇ 1 ਮਿੰਟ ਵੇਖਿਆ ਤੇ ਫਿਰ ਘੁੱਟ ਕੇ ਆਪਣੇ ਗਲ ਨਾਲ ਲਾ ਲਿਆ। ਨਹੀਂ ਸੁਮੇਸ਼। ਇਹ ਹਰਫ ਕੰਮੀ ਦੇ ਹੋਠਾਂ ਉੱਤੇ ਆਏ ਤੇ ਫਿਰ ਹੋਠਾਂ ਉੱਤੇ ਹੀ ਖਲੋ ਗਏ, ਜਿਵੇਂ ਕਿਸੇ ਦੀਆਂ ਅੱਖੀਆਂ ਵਿੱਚੋਂ 2 ਅੱਥਰੂ ਆਉਣ ਤੇ ਫਿਰ ਅੱਖਾਂ ਵਿੱਚ ਹੀ ਅਟਕ ਜਾਣ। ਸੁਮੇਸ਼ ਚਲਾ ਗਿਆ, ਪਰ ਉਹਨੂੰ ਜਾਪਿਆ ਉਹਦਾ ਕਿੰਨਾ ਕੁਝ ਪਿੱਛੇ ਕੰਮੀ ਕੋਲ ਰਹਿ ਗਿਆ ਸੀ। ਕੰਮੀ ਉੱਥੇ ਹੀ ਰਹੀ, ਪਰ ਉਹਨੂੰ ਜਾਪਿਆ ਉਹਦਾ ਕਿੰਨਾ ਕੁਝ ਸੁਮੇਸ਼ ਦੇ ਨਾਲ ਹੀ ਚਲਾ ਗਿਆ ਸੀ। ਮਿਆਦੀ ਬੁਖਾਰ ਤੋਂ ਪਿੱਛੋਂ ਜਿਵੇਂ ਕੋਈ ਬੰਦਾ ਜ਼ਮੀਨ ਉੱਤੇ ਤੁਰਦਾ ਹੈ ਤੇ ਉਹਨੂੰ ਜਾਪਦਾ ਹੈ ਜ਼ਮੀਨ ਉਹਦੇ ਪੈਰਾਂ ਹੇਠਾਂ ਹਿੱਲਦੀ ਪਈ ਹੈ। ਕੰਮੀ ਸਕੂਲ ਜਾਂਦੀ, ਸ਼ਾਮ ਨੂੰ ਖੇਤਾਂ ਦੀਆਂ ਵੱਟਾਂ ਉੱਤੇ ਤੁਰਦੀ, ਰਾਤ ਨੂੰ ਮਾਂ ਦੇ ਕੋਲ ਬੈਠ ਕੇ ਕੋਈ ਕਿਤਾਬ ਪੜ੍ਹਦੀ, ਪਰ ਉਸਨੂੰ ਜਾਪਦਾ ਜ਼ਮੀਨ ਉਹਦੇ ਪੈਰਾਂ ਹੇਠਾਂ ਹਿੱਲਦੀ ਪਈ ਸੀ। ਚੌਥੇ ਦਿਨ ਸੁਮੇਸ਼ ਦਾ ਖੱਤ ਆਇਆ। ਮੈਂ ਇੱਥੇ ਆ ਗਿਆ ਹਾਂ ਦਿੱਲੀ, ਪਰ ਆਪਣੀ ਨਜ਼ਰ ਉੱਥੇ ਛੱਡ ਆਇਆ ਹਾਂ ਤੇਰੇ ਕੋਲ ਕੰਮੀ, ਤੇ ਹੁਣ ਮੈਨੂੰ ਇੱਥੇ ਦਿਸਦਾ ਕੁਝ ਨਹੀਂ। ਇੱਕ ਨਜ਼ਰ ਮੈਨੂੰ ਭੇਜ ਦੇ। ਕੰਮੀ ਨੇ ਹੱਸਣਾ ਚਾਹਿਆ ਪਰ ਹੱਸ ਨਾ ਸਕੀ, ਰੋਣਾ ਚਾਹਿਆ ਪਰ ਰੋ ਨਾ ਸਕੀ। ਉਹਨੇ ਇੱਕ ਕਾਗਜ਼ ਸਾਹਮਣੇ ਰੱਖਿਆ। ਉਹਦੀ ਕਲਮ ਕੰਬਦੀ ਪਈ ਸੀ। ਕੁਝ ਹਰਫ ਲਿਖੇ, ਫਿਰ ਪੜ੍ਹੇ। ਉਹਨੂੰ ਜਾਪਿਆ ਉਹਦੇ ਹਰਫ ਵੀ ਕੰਬਦੇ ਪਏ ਸਨ। ਬਦਨਸੀਬੀ ਨੂੰ ਬੁਲਾਵਾ ਨਹੀਂ ਦੇਈਦਾ ਸੁਮੇਸ਼, ਉਹ ਜਿੱਥੇ ਹੈ ਉਹਨੂੰ ਉੱਥੇ ਹੀ ਰਹਿਣ ਦੇ। ਸੁਮੇਸ਼ ਦਾ ਜਵਾਬ ਆਇਆ, ਬਦਨਸੀਬੀ ਤਾਂ ਬਿਨਾਂ ਬੁਲਾਇਆ ਵੀ ਆ ਜਾਂਦੀ ਹੈ ਕੰਮੀ। ਤੂੰ ਤਾਂ ਬੁਲਾਇਆ ਵੀ ਨਹੀਂ ਆਉਂਦੀ, ਇਸ ਲਈ ਤੂੰ ਬਦਨਸੀਬੀ ਨਹੀਂ, ਤੂੰ ਜ਼ਰੂਰ ਖੁਸ਼ਨਸੀਬੀ ਹੈ। ਖੁਸ਼ਨਸੀਬੀ ਨੂੰ ਆਦਤ ਹੁੰਦੀ ਹੈ ਹਾੜੇ ਕਢਵਾਉਣ ਦੀ। ਕੰਮੀ ਨੇ ਜਵਾਬ ਦਿੱਤਾ, ਮੇਰਾ ਈਮਾਨ ਨਸੀਬਾਂ ਦਾ ਮੱਥਾ ਜਦੋਂ ਇੱਕ ਵਾਰ ਜ਼ਖਮੀ ਹੋ ਜਾਂਦਾ ਏ, ਉਹਦੇ ਜ਼ਖਮ ਭਾਵੇਂ ਮਿਲ ਜਾਣ ਪਰ ਉਹਨਾਂ ਦਾ ਨਿਸ਼ਾਨ ਕਦੇ ਨਹੀਂ ਜਾਂਦਾ।
ਮੇਰੇ ਪੈਰਾਂ ਉੱਤੇ ਬੀਤੇ ਦੀਆਂ ਤਲਖੀਆਂ ਨੇ। ਇਹਨਾਂ ਪੈਰਾਂ ਨਾਲ ਮੈਂ ਕਿਹੜੇ ਰਾਹ ਉੱਤੇ ਤੁਰ ਸਕਦੀ ਹਾਂ? ਸੁਮੇਸ਼ ਦਾ ਖੱਤ ਆਇਆ। ਜੇ ਤੂੰ ਮੇਰੀ ਦੁਨੀਆ ਵਿੱਚ ਨਹੀਂ ਆ ਸਕਦੀ ਤਾਂ ਮੈਨੂੰ ਆਪਣੀ ਦੁਨੀਆ ਵਿੱਚ ਆਉਣ ਦੀ ਇਜਾਜ਼ਤ ਦੇ ਦੇ। ਕੋਈ ਵੀ ਰਾਹ ਹੋਵੇ ਮੈਂ ਲੰਘ ਆਵਾਂਗਾ, ਸਿਰਫ ਮੈਨੂੰ ਇੱਕ ਆਵਾਜ਼ ਦੇ ਦੇ। ਆਵਾਜ਼ ਕੰਮੀ ਦੇ ਅੰਦਰੋਂ ਉੱਠੀ ਪਰ ਸੰਘ ਵਿੱਚ ਅੜ ਗਈ। ਕੰਮੀ ਨੇ ਖੱਤ ਲਿਖਿਆ, ਮੇਰੀ ਮੰਜ਼ਿਲ, ਮੈਂ ਕਿਹੜੇ ਹੱਕ ਨਾਲ ਤੈਨੂੰ ਆਵਾਜ਼ ਦਿਆਂ? ਦੁਨੀਆ ਦੇ ਕਾਨੂੰਨ ਨੇ ਮੇਰੇ ਕੋਲ ਕੋਈ ਹੱਕ ਨਹੀਂ ਛੱਡਿਆ। ਵਾਪਸੀ ਡਾਕ। ਸੁਮੇਸ਼ ਦਾ ਖੱਤ ਆਇਆ। ਕੰਮੀ, ਮੈਨੂੰ ਆਪਣੀ ਜ਼ਿੰਦਗੀ ਦੇ ਕਾਗਜ਼ ਉੱਤੇ ਕਾਨੂੰਨ ਦੀ ਕੋਈ ਮੋਹਰ ਨਹੀਂ ਚਾਹੀਦੀ। ਮੈਨੂੰ ਦਿਲ ਚਾਹੀਦਾ ਏ, ਕਾਨੂੰਨ ਦੇ ਦਸਤਖਤ ਨਹੀਂ। ਦਿਲ ਪਹਿਲਾਂ ਹੀ ਕੰਮੀ ਦੇ ਆਖੇ ਤੋਂ ਬਾਹਰ ਸੀ। ਕੰਮੀ ਸਾਰੇ ਖੱਤ ਮਾਂ ਨੂੰ ਪੜ੍ਹਾ ਦਿੰਦੀ ਹੁੰਦੀ ਸੀ। ਇਹ ਵੀ ਪੜ੍ਹਾ ਦਿੱਤਾ। ਅਜੇ ਕੰਮੀ ਨੇ ਇਸ ਖੱਤ ਦਾ ਜਵਾਬ ਨਹੀਂ ਸੀ ਦਿੱਤਾ। ਸੁਮੇਸ਼ ਦਾ ਖੱਤ ਆਇਆ ਕਿ ਉਹਦੇ ਪੈਰ ਦੀ ਤਕਲੀਫ ਬਹੁਤ ਵੱਧ ਗਈ ਸੀ। ਉਹ ਇਕੱਲਾ ਲਾਚਾਰ ਮੰਜੀ ਉੱਤੇ ਪਿਆ ਹੋਇਆ ਸੀ। ਮਾਂ ਨੂੰ ਪਿੰਡੋਂ ਬੁਲਾ ਸਕਦਾ ਸੀ ਪਰ ਉਹਨੇ ਨਹੀਂ ਬੁਲਾਇਆ ਅਤੇ ਉਹਨੇ ਲਿਖਿਆ ਸੀ, ਮੈਨੂੰ ਪਤਾ ਏ ਤੂੰ ਮੇਰੇ ਕੋਲ ਨਹੀਂ ਆਉਣਾ। ਮੈਂ ਇਸੇ ਤਕਲੀਫ ਵਿੱਚ ਸਫ਼ਰ ਕਰ ਲਵਾਂਗਾ। ਮੈਨੂੰ ਇਜਾਜ਼ਤ ਦੇ ਦੇ, ਮੈਂ ਤੇਰੇ ਕੋਲ ਆ ਜਾਵਾਂ। ਇਸ ਦੁੱਖ ਵਿੱਚ ਮੈਂ ਸਿਰਫ ਤੇਰਾ ਸਾਥ ਚਾਹੁੰਦਾ ਹਾਂ। ਕੰਮੀ ਦਾ ਰੋਣ ਨਿਕਲ ਗਿਆ। ਸਾਰਾ ਸਬਰ ਉਹਦੇ ਅਥਰੂਆਂ ਵਿੱਚ ਡੁੱਲ ਗਿਆ। ਉਹਨੇ ਮਾਂ ਨੂੰ ਪੁੱਛਿਆ ਅਤੇ ਫਿਰ ਸੁਮੇਸ਼ ਨੂੰ ਤਾਰ ਦੇ ਦਿੱਤੀ, ਮੈਂ ਆ ਰਹੀ ਹਾਂ। ਮਾਂ ਨੇ ਤਾਂ ਜਾਣਾ ਹੀ ਸੀ। ਸਟਾਫ ਦੀਆਂ ਕੁੜੀਆਂ ਵੀ ਕੰਮੀ ਨੂੰ ਸਟੇਸ਼ਨ ਉੱਤੇ ਛੱਡਣ ਗਈਆਂ। ਪੈਰ ਦਾ ਬਹਾਨਾ ਚੰਗਾ ਘੜਿਆ ਸੂ ਬੁਲਾਉਣ ਲਈ। ਇੱਕ ਕੁੜੀ ਨੇ ਕੰਮੀ ਦੀ ਬਾਂਹ ਉੱਤੇ ਚੁੰਡੀ ਵੱਢੀ। ਦੂਰ ਬੈਠੇ ਨੇ ਸਾਡੇ ਪਿੰਡ ਡਾਕਾ ਮਾਰ ਲਿਆ ਏ। ਦੂਸਰੀ ਖਿੜਖਿੜਾ ਕੇ ਹੱਸ ਪਈ। ਗੱਡੀ ਵਿੱਚ ਬਹਿੰਦੀ ਕੰਮੀ ਨੂੰ ਇੱਕ ਕੁੜੀ ਨੇ ਗੁਲਾਬ ਦੇ ਬਹੁਤ ਸਾਰੇ ਫੁੱਲ ਫੜਾਏ ਅਤੇ ਆਖਿਆ, ਉਹਨੂੰ ਆਖੀ ਭਲਾ ਮਾਨਸ ਬਣ ਕੇ ਸਾਡੀਆਂ ਕਲੀਚੜੀਆਂ ਸਾਨੂੰ ਭੇਜ ਦੇਵੇ। ਕੋਲੋਂ ਦੂਸਰੀ ਜਣੀ ਛੇਤੀ ਨਾਲ ਆਖਣ ਲੱਗੀ, ਸਾਨੂੰ ਚਾਂਦੀ ਦੀਆਂ ਕਲੀਚੜੀਆਂ ਨਹੀਂ ਚਾਹੀਦੀਆਂ, ਉਹਨੂੰ ਕਹੀਂ ਸਾਨੂੰ ਸੋਨੇ ਦੀਆਂ ਭੇਜੇ। ਗੱਡੀ ਦੇ ਤੁਰਨ ਤੱਕ ਮਾਂ ਨੇ ਜੇਰਾ ਕੀਤਾ ਹੋਇਆ ਸੀ। ਜਿਉਂ ਹੀ ਗੱਡੀ ਪਲੇਟਫਾਰਮ ਤੋਂ ਲੰਘੀ, ਮਾਂ ਦਾ ਰੋਣ ਨਿਕਲ ਗਿਆ। ਦਿੱਲੀ ਸਟੇਸ਼ਨ 'ਤੇ ਪਲੇਟਫਾਰਮ ਉੱਤੇ ਗੱਡੀ ਪੈਰੋਂ ਪੈਰ ਹੌਲੀ ਹੁੰਦੀ ਜਾਂਦੀ ਸੀ। ਕੰਮੀ ਨੇ ਬਾਰੀ ਵਿੱਚੋਂ ਪਲੇਟਫਾਰਮ ਉੱਤੇ ਖਲੋਤੇ ਲੋਕਾਂ ਨੂੰ ਵੇਖਿਆ। ਨਵਾਂ ਸ਼ਹਿਰ, ਨਵੇਂ ਲੋਕ। ਕੰਮੀ ਦਾ ਮਨ ਘਿਰਿਆ। ਗੱਡੀ ਖਲੋ ਗਈ। ਕੰਮੀ ਨੇ ਆਪਣਾ ਸੂਟਕੇਸ ਫੜਿਆ। ਉਤਰਨ ਵਾਲਿਆਂ ਦੀ ਕਾਹਲ, ਚੜ੍ਹਨ ਵਾਲਿਆਂ ਦੀ ਕਾਹਲ ਅਤੇ ਚਾਰੇ ਪਾਸੇ ਪਾਈ ਹੋਈ ਭਾਜੜ ਵਿੱਚ ਉਹਨੂੰ ਆਪਣਾ ਆਪ ਗੁਆਚ ਗਿਆ। ਕੰਮੀ, ਇੱਕ ਆਵਾਜ਼ ਆਈ। ਪਹਿਲਾਂ ਕੰਮੀ ਨੂੰ ਜਾਪਿਆ ਕਿ ਇਹ ਐਵੇਂ ਉਹਦੇ ਕੰਨਾਂ ਦਾ ਭੁਲੇਖਾ ਸੀ। ਆਵਾਜ਼ ਫੇਰ ਆਈ, ਐਦਕੀ ਬੜੀ ਨੇੜਿਓਂ। ਲੋਕਾਂ ਦੇ ਕਾਹਲੇ ਪੈਰਾਂ ਕੋਲੋਂ ਆਪਣੇ ਪੱਟੀ ਨਾਲ ਬੰਨ੍ਹੇ ਹੋਏ ਪੈਰ ਨੂੰ ਬਚਾਉਂਦਾ ਸੁਮੇਸ਼ ਜਰਾ ਕੁ ਪਰਾਂ ਹੋ ਕੇ ਖਲੋਤਾ ਹੋਇਆ ਸੀ। ਸੁਮੇਸ਼। ਪਹਿਲਾਂ ਕੰਮੀ ਦੀਆਂ ਅੱਖਾਂ ਨੇ ਉੱਡ ਕੇ ਸੁਮੇਸ਼ ਦੇ ਮੂੰਹ ਵੱਲ ਵੇਖਿਆ, ਫਿਰ ਉਹਦੇ ਪੱਟੀ ਨਾਲ ਬੰਨ੍ਹੇ ਹੋਏ ਪੈਰ ਵੱਲ ਅਤੇ ਹੱਥ ਵਿੱਚ ਫੜੀ ਹੋਈ ਸੋਟੀ ਵੱਲ। ਤੂੰ ਸਟੇਸ਼ਨ 'ਤੇ ਨਹੀਂ ਸੀ ਆਉਣਾ ਸੁਮੇਸ਼? ਮੈਂ ਆਪੇ ਘਰ ਆ ਜਾਂਦੀ। ਘਰ ਹੀ ਤਾਂ ਆਉਣਾ ਸੀ। ਮੈਂ ਆਖਿਆ ਤੈਨੂੰ ਲੱਭਣਾ ਪਵੇਗਾ। ਸੁਮੇਸ਼ ਨੇ ਘੁੱਟ ਕੇ ਕੰਮੀ ਦਾ ਹੱਥ ਫੜਿਆ ਅਤੇ ਆਖਿਆ, ਕਦੇ ਦਿਲ ਕਹਿੰਦਾ ਸੀ ਤੂੰ ਜ਼ਰੂਰ ਆਏਂਗੀ, ਕਦੇ ਕਹਿੰਦਾ ਸੀ ਤੂੰ ਨਹੀਂ ਆਏਂਗੀ। ਫੇਰ ਤੇਰਾ ਅੱਧਾ ਦਿਲ ਝੂਠਾ, ਅੱਧਾ ਸੱਚਾ। ਕੰਮੀ ਹੱਸ ਪਈ। ਫੇਰ ਆਖਣ ਲੱਗੀ, ਇਹ ਸੋਟੀ ਕਿਉਂ ਫੜਨੀ ਸ਼ੁਰੂ ਕਰ ਦਿੱਤੀ ਹੈ? ਇਸ ਲਈ ਕਿ ਇਹਨੂੰ ਵੇਖ ਕੇ ਸ਼ਾਇਦ ਤੈਨੂੰ ਤਰਸ ਆ ਜਾਏ ਅਤੇ ਤੂੰ ਆਪਣੇ ਮੋਢੇ ਦਾ ਆਸਰਾ ਦੇ ਦੇਵੇਂ। ਸੁਮੇਸ਼ ਹੱਸ ਪਿਆ। ਐ ਲੈ ਫੜ ਮੋਢੇ ਦਾ ਆਸਰਾ। ਕੰਮੀ ਹੋਰ ਨੇੜੇ ਹੋ ਗਈ ਅਤੇ ਫਿਰ ਆਖਣ ਲੱਗੀ, ਪਰ ਇਸ ਆਸਰੇ ਦੀ ਉਨਾ ਚਿਰ ਲੋੜ ਹੈ ਨਾ ਜਿੰਨਾ ਚਿਰ ਪੈਰ ਖਰਾਬ ਹੈ। ਨਿਰਾ ਪੈਰ ਨਹੀਂ, ਦਿਲ ਵੀ ਖਰਾਬ ਹੈ। ਪੈਰ ਰਾਜ਼ੀ ਹੋ ਜਾਏਗਾ ਪਰ ਦਿਲ ਨੇ ਰਾਜ਼ੀ ਨਹੀਂ ਹੋਣਾ। ਗੱਲ ਸੁਮੇਸ਼ ਦੇ ਮੂੰਹ ਵਿੱਚ ਸੀ। ਦੋਵੇਂ ਹੱਸ ਪਏ। ਕੁਲੀ ਨੇ ਕੰਮੀ ਦਾ ਸੂਟਕੇਸ ਚੁੱਕ ਲਿਆ ਅਤੇ ਬੈਂਚ ਨਾਲ ਟਿਕਾਈ ਹੋਈ ਸੁਮੇਸ਼ ਦੀ ਸੋਟੀ ਵੀ ਚੁੱਕ ਲਈ। ਮਕਾਨ ਵੱਡਾ ਸੀ ਪਰ ਸੁਮੇਸ਼ ਕੋਲ ਇੱਕੋ ਕਮਰਾ ਸੀ। ਇਹ ਮਕਾਨ ਸੁਮੇਸ਼ ਦੇ ਦੋਸਤ ਦਾ ਸੀ। ਕੁਝ ਮਹੀਨੇ ਹੋਏ ਦੋਸਤ ਦੀ ਇਸ ਸ਼ਹਿਰੋਂ ਬਦਲੀ ਹੋ ਗਈ ਸੀ। ਜਾਂਦੀ ਵਾਰੀ ਉਹਨੇ ਸੁਮੇਸ਼ ਦੇ ਕਮਰੇ ਨੂੰ ਛੱਡ ਕੇ ਬਾਕੀ ਸਾਰਾ ਮਕਾਨ ਬੰਦ ਕਰ ਦਿੱਤਾ ਸੀ। ਇੱਕ ਰਸੋਈ ਅਤੇ ਇੱਕ ਗੁਸਲਖਾਨੇ ਦੀ ਚਾਬੀ ਵੀ ਉਹਨੇ ਸੁਮੇਸ਼ ਨੂੰ ਦਿੱਤੀ ਹੋਈ ਸੀ। ਮਰੀਜ਼ ਨੂੰ ਮਰਜ਼ ਕੋਈ ਬੜੀ ਖੂਬਸੂਰਤ ਜਾਪਦੀ ਹੈ, ਕੰਮੀ ਨੇ ਕਮਰੇ ਵਿੱਚ ਪੈਰ ਪਾਉਂਦਿਆਂ ਆਖਿਆ। ਸਾਹਮਣੇ ਮੇਜ਼ ਉੱਤੇ ਬਹੁਤ ਸਾਰੇ ਫੁੱਲ ਪਏ ਹੋਏ ਸਨ। ਜਿਹੋ ਜਿਹਾ ਡਾਕਟਰ ਖੂਬਸੂਰਤ, ਉਹੋ ਜਿਹੀ ਮਰਜ਼ ਖੂਬਸੂਰਤ। ਅਤੇ ਸੁਮੇਸ਼ ਨੇ ਉਹਨਾਂ ਫੁੱਲਾਂ ਵਿੱਚੋਂ ਇੱਕ ਬੜਾ ਸੋਹਣਾ ਫੁੱਲ ਚੁਣ ਕੇ ਕੰਮੀ ਦੇ ਵਾਲਾਂ ਵਿੱਚ ਟੰਗ ਦਿੱਤਾ। ਮੇਰਾ ਜਿਹੜਾ ਕੋਈ ਵਿਆਹ ਹੋਣਾ ਸੀ ਉਹ ਅੱਜ ਹੋ ਗਿਆ, ਸੁਮੇਸ਼ ਨੇ ਆਖਿਆ ਅਤੇ ਫਿਰ ਮੇਜ਼ ਉੱਤੇ ਫੁੱਲਾਂ ਦੇ ਨਾਲ ਰੱਖੀ ਹੋਈ ਇੱਕ ਮੁੰਦਰੀ ਚੁੱਕ ਕੇ ਕੰਮੀ ਦੀ ਉਂਗਲ ਵਿੱਚ ਪਾ ਦਿੱਤੀ। ਸੱਚ ਸੁਮੇਸ਼, ਕੰਮੀ ਨੇ ਆਖਿਆ ਅਤੇ ਸੁਮੇਸ਼ ਦੀ ਛਾਤੀ ਉੱਤੇ ਆਪਣਾ ਸਿਰ ਰੱਖ ਦਿੱਤਾ। ਸੁਮੇਸ਼ ਕੋਲ ਰਸੋਈ ਵਿੱਚ ਚਾਹ ਬਣਾਉਣ ਦਾ ਸਮਾਨ ਹੈ ਸੀ ਪਰ ਰੋਟੀ ਬਣਾਉਣ ਦਾ ਨਹੀਂ ਸੀ। ਇੱਕ ਕੋਨੇ ਵਿੱਚੋਂ ਕੰਮੀ ਨੂੰ ਇੱਕ ਵੇਲਣਾ ਅਤੇ ਇੱਕ ਪਤਲਾ ਜਿਹਾ ਤਵਾ ਲੱਭਾ। ਇਹ ਸ਼ਾਇਦ ਸੁਮੇਸ਼ ਦੇ ਦੋਸਤ ਦਾ ਰਸੋਈ ਵਿੱਚ ਪਿਆ ਰਹਿ ਗਿਆ ਸੀ ਪਰ ਚੱਕਲਾ ਕੰਮੀ ਨੂੰ ਕਿਤੇ ਨਾ ਲੱਭਾ। ਨੇੜੇ ਦੀ ਇੱਕ ਦੁਕਾਨ ਤੋਂ ਕੰਮੀ ਨੇ ਕੁਝ ਆਟਾ ਅਤੇ ਲੂਣ ਮਿਰਚਾਂ ਮੰਗਵਾ ਲਈਆਂ। ਸੁਮੇਸ਼ ਨੇ ਅੱਗੇ ਹੀ ਪੈਰ ਨੂੰ ਲੋੜ ਤੋਂ ਬਹੁਤੀ ਖੇਚਲ ਦੇ ਲਈ ਸੀ। ਕੰਮੀ ਨੇ ਹੁਣ ਉਹਨੂੰ ਕਿਤੇ ਬਾਹਰ ਨਾ ਜਾਣ ਦਿੱਤਾ। ਕੰਮੀ ਨੇ ਪਹਿਲਾਂ ਸੁਮੇਸ਼ ਦੇ ਪੈਰ ਨੂੰ ਦਵਾਈ ਮਲੀ। ਖਾਣ ਵਾਲੀ ਦਵਾਈ ਸੁਮੇਸ਼ ਖਾ ਲੈਂਦਾ ਹੁੰਦਾ ਸੀ ਪਰ ਮਲਣ ਵਾਲਾ ਕੰਮ ਉਹਦੇ ਕੋਲੋਂ ਨਹੀਂ ਸੀ ਹੁੰਦਾ। ਫਿਰ ਕੰਮੀ ਨੇ ਰਸੋਈ ਵਿੱਚ ਜਾ ਕੇ ਆਟਾ ਗੁੰਨਿਆ, ਅੰਡੇ ਬਣਾਏ। ਚੱਕਲਾ ਕੋਈ ਨਹੀਂ ਸੀ। ਉਹਨੇ ਇੱਕ ਪਲੇਟ ਨੂੰ ਮੁੱਦਿਆਂ ਕਰਕੇ ਉਹਦੇ ਉੱਤੇ ਰੋਟੀ ਵੇਲੀ। ਨਾਲ ਉਹਨੇ ਚਾਹ ਬਣਾ ਲਈ ਸੀ।
ਮੈਨੂੰ ਤੇ ਇਹ ਸਾਰਾ ਕੁਝ ਸੁਪਨਾ ਜਾਪਦਾ ਏ, ਸੁਮੇਸ਼ ਨੇ ਰੋਟੀ ਦੀ ਪਹਿਲੀ ਗਰਾਹੀ ਤੋੜ ਕੇ ਆਖਿਆ। ਪਤਾ ਨਹੀਂ ਅੱਗ ਦੇ ਸੇਕ ਨਾਲ ਕਿ ਕਿਹੜੇ ਸੇਕ ਨਾਲ ਕੰਮੀ ਦਾ ਮੂੰਹ ਭਖਦਾ ਪਿਆ ਸੀ। ਉਹ ਆਪਣੇ ਵਾਲਾਂ ਵਿੱਚ ਟੰਗੇ ਹੋਏ ਫੁੱਲ ਵਰਗੀ ਸੋਹਣੀ ਲੱਗਦੀ ਪਈ ਸੀ। ਰਾਤ ਨੂੰ ਕੰਮੀ ਨੇ ਮਾਂ ਨੂੰ ਚਿੱਠੀ ਲਿਖੀ। ਚੱਕਲਾ ਕੋਈ ਨਹੀਂ ਸੀ। ਮੈਂ ਇੱਕ ਪਲੇਟ ਨੂੰ ਮੂਧਿਆਂ ਕਰਕੇ ਰੋਟੀ ਵੇਲਦੀ ਰਹੀ। ਕੋਈ ਵੀ ਰੋਟੀ ਗੋਲ ਨਹੀਂ ਆਈ, ਪਰ ਇੱਕ ਪੂਰਨਤਾ ਦਾ ਅਹਿਸਾਸ ਆਇਆ ਏ। ਇਹ ਅਹਿਸਾਸ ਮੈਨੂੰ ਜ਼ਿੰਦਗੀ ਵਿੱਚ ਪਹਿਲੀ ਵਾਰ ਆਇਆ ਏ। ਕੱਲ੍ਹ ਮੈਨੂੰ ਪਤਾ ਨਹੀਂ ਕਿਹੋ ਜਿਹਾ ਹੋਵੇਗਾ, ਪਰ ਜਿਹੋ ਜਿਹਾ ਅੱਜ ਮੈਂ ਵੇਖਿਆ ਏ, ਮੈਂ ਕਦੇ ਪਛਤਾਵਾਂਗੀ ਨਹੀਂ। 15-20 ਦਿਨਾਂ ਵਿੱਚ ਸੁਮੇਸ਼ ਦਾ ਪੈਰ ਬਿਲਕੁਲ ਠੀਕ ਹੋ ਗਿਆ। ਨਿੱਕੇ ਨਿੱਕੇ ਭਾਂਡੇ ਕੰਮੀ ਦੀ ਰਸੋਈ ਵਿੱਚ ਲਿਸ਼ਕਣ ਲੱਗ ਪਏ। ਪਹਿਲੇ ਤਾਂ ਗਵਰਨਮੈਂਟ ਕੋਲੋਂ ਕੋਈ ਕੰਮ ਲੈਣਾ ਹੀ ਬੜੀ ਔਖੀ ਗੱਲ ਹੈ। ਜੇ ਕਿਸੇ ਤਰ੍ਹਾਂ ਲੈ ਲਵੋ, ਕੰਮ ਕਰਕੇ ਦੇ ਦਿਓ, ਫਿਰ ਉਸ ਕੰਮ ਦੇ ਪੈਸੇ ਲੈਣੇ ਤਾਂ ਬਹੁਤ ਹੀ ਔਖੀ ਗੱਲ ਹੈ। ਰੋਜ਼ ਦਫ਼ਤਰਾਂ ਵਿੱਚ ਫੇਰੇ। ਨਿੱਕੇ ਨਿੱਕੇ ਕਲਰਕ ਵੀ ਇੰਝ ਗੱਲਾਂ ਕਰਦੇ ਨੇ ਜਿਵੇਂ ਉਹਨਾਂ ਨੇ ਪੱਲਿਓਂ ਪੈਸੇ ਦੇਣੇ ਹੋਣ। ਇੱਕ ਦਿਨ ਸੁਮੇਸ਼ ਬਾਹਰੋਂ ਆਇਆ ਤਾਂ ਬੜਾ ਉਦਾਸ ਸੀ। ਕੰਮ ਵੱਲੋਂ ਕਈ ਦਿਨ ਉਹਦੀ ਬਿਮਾਰੀ ਨੇ ਗੁਆ ਦਿੱਤੇ ਸਨ ਅਤੇ ਪਿਛਲੇ ਕੰਮਾਂ ਦੇ ਪੈਸੇ ਲੈਣ ਲਈ ਕਈ ਦਿਨ ਇਹ ਫੇਰ ਗੁਆਏ ਜਾਂਦੇ ਸਨ। ਕੋਈ ਗੱਲ ਨਹੀਂ, ਅਜੇ ਮੇਰੇ ਕੋਲ ਬਹੁਤ ਸਾਰੇ ਪੈਸੇ ਨੇ ਖਰਚਣ ਲਈ। ਕੰਮੀ ਨੇ ਸੁਮੇਸ਼ ਦੀ ਉਦਾਸੀ ਨੂੰ ਸੰਭਾਲ ਲਿਆ। ਲੋੜ ਪਈ ਤਾਂ ਮੈਂ ਇੱਥੇ ਨੌਕਰੀ ਕਰ ਲਵਾਂਗੀ। ਅਤੇ ਕੰਮੀ ਨੇ ਮੁਸਕਰਾ ਕੇ ਮੇਜ਼ ਵੱਲ ਉਂਗਲ ਕੀਤੀ। ਆਓ ਵੇਖੋ ਸਾਹਮਣੇ। ਸਾਹਮਣੇ ਕੰਮੀ ਅਤੇ ਸੁਮੇਸ਼ ਦੀ ਤਸਵੀਰ ਸੀ। ਪਰਸੋਂ ਦੀ ਇੱਕ ਫੋਟੋਗ੍ਰਾਫਰ ਨੂੰ ਵੱਡੀ ਕਰਨੀ ਦਿੱਤੀ ਹੋਈ ਸੀ। ਅੱਜ ਕੰਮੀ ਆਪ ਜਾ ਕੇ ਲੈ ਆਈ ਸੀ। ਇਸ ਤਸਵੀਰ ਵਿੱਚ ਸੁਮੇਸ਼ ਨੇ ਕੰਮੀ ਨੂੰ ਉਹੀ ਕਾਲਾ ਸਵੈਟਰ ਪਵਾਇਆ ਸੀ ਜਿਹੜਾ ਅੱਜ ਤੋਂ 1.5 ਮਹੀਨਾ ਪਹਿਲਾਂ ਇੱਕ ਤੂਫਾਨੀ ਰਾਤ ਵਿੱਚ ਉਹਨੇ ਕੰਮੀ ਨੂੰ ਦਿੱਤਾ ਸੀ। ਉਹ ਰਾਤ, ਉਹ ਹਨੇਰਾ, ਕੰਮੀ ਦੇ ਗਲ ਵਿੱਚ ਉਹ ਕਾਲਾ ਸਵੈਟਰ, ਉਹਦੇ ਮੱਥੇ ਉੱਤੇ ਉੱਡਦੇ ਉਹਦੇ ਵਾਲ ਅਤੇ ਉਸ ਹਨੇਰੇ ਵਿੱਚ ਬੱਤੀ ਵਾਂਗ ਜਗਦਾ ਉਹਦਾ ਮੂੰਹ। ਸੁਮੇਸ਼ ਦੇ ਅੰਦਰ ਇੱਕ ਧੂਹ ਪਈ। ਉਹਨੇ ਕੰਮੀ ਨੂੰ ਆਪਣੀਆਂ ਦੋਹਾਂ ਬਾਹਾਂ ਵਿੱਚ ਘੁੱਟ ਲਿਆ। ਮੈਂ ਤੇ ਐਵੇਂ ਉਦਾਸ ਹੋ ਗਿਆ ਸਾਂ। ਜਿਹੋ ਜਿਹੀ ਦੌਲਤ ਮੇਰੇ ਕੋਲ ਹੈ, ਇਹੋ ਜਿਹੀ ਦੌਲਤ ਕਿਹਦੇ ਕੋਲ ਹੋਣੀ ਹੈ। ਅਗਲੇ ਮਹੀਨੇ ਮਾਂ ਨੇ ਕੰਮੀ ਨੂੰ ਸਿਆਂ ਦੀ ਇੱਕ ਪੇਟੀ ਭੇਜੀ। ਬਿਲਟੀ ਸੁਮੇਸ਼ ਦੇ ਹੱਥ ਫੜਾਉਂਦਿਆਂ ਕੰਮੀ ਨੇ ਉਹਦੇ ਮੂੰਹ ਵੱਲ ਤੱਕਿਆ। ਸੁਮੇਸ਼ ਦਾ ਮੂੰਹ ਕੁਝ ਲੱਥਾ ਹੋਇਆ ਸੀ। ਕੀ ਗੱਲ ਹੈ ਸੁਮੇਸ਼? ਮੈਂ ਰਾਤ ਦੀ ਪੁੱਛਦੀ ਪਈ ਹਾਂ। ਕੋਈ ਗੱਲ ਨਹੀਂ, ਰਾਤੀ ਵੀ ਤੂੰ ਇਹੋ ਆਖਿਆ ਸੀ। ਇਹੋ ਹੀ ਆਖੀ ਜਾਂਦਾ ਏ। ਪਰ ਕੋਈ ਗੱਲ ਹੋਵੇ ਤਾਂ ਦੱਸਾਂ। ਸੁਮੇਸ਼, ਤੇਰੇ ਮੂੰਹ ਦੀ ਮੈਨੂੰ ਬੜੀ ਪਛਾਣ ਹੈ। ਸ਼ਾਇਦ ਲੋੜ ਤੋਂ ਬਹੁਤੀ ਪਛਾਣ ਹੈ। ਖਾ ਮੇਰੀ ਸਹੁੰ, ਕੋਈ ਗੱਲ ਨਹੀਂ। ਸੁਮੇਸ਼ ਨੇ ਸਿਰ ਨੀਵਾਂ ਪਾ ਲਿਆ। ਫਿਰ ਇੱਕ ਹੌਂਕਾ ਲੈ ਕੇ ਕੰਮੀ ਵੱਲ ਵੇਖਿਆ। ਤੇਰੇ ਕੋਲ ਬੈਠਿਆ ਮੈਨੂੰ ਪਤਾ ਨਹੀਂ ਕਦੀ ਕਦੀ ਕੀ ਹੋ ਜਾਂਦਾ ਏ। ਕੀ? ਕੰਮੀ ਦੇ ਪੁੱਛਣ ਵਿੱਚ ਇੱਕ ਠਰਮਾ ਸੀ। ਕਦੇ ਕਦੇ ਮੈਨੂੰ ਖਿਆਲ ਆਉਂਦਾ ਏ ਤੇਰੇ ਨਾਲ ਪਹਿਲਾਂ ਵੀ ਕਦੀ ਕਿਸੇ ਨੇ ਇਹ ਹੱਕ ਲਿਆ ਸੀ। ਸੁਮੇਸ਼ ਨੇ ਆਖਿਆ, ਪਰ ਕੰਮੀ ਵੱਲ ਵੇਖਿਆ ਨਹੀਂ। ਪਤਾ ਨਹੀਂ ਕੰਮੀ ਦੇ ਅੰਦਰ ਕੀ ਬਲਿਆ। ਉਹਨੂੰ ਆਪਣੇ ਸਾਰੇ ਪਿੰਡੇ ਵਿੱਚੋਂ ਇੱਕ ਸੇਕ ਆਉਣ ਲੱਗ ਪਿਆ। ਸੁਮੇਸ਼ ਨੇ ਉਸੇ ਤਰ੍ਹਾਂ ਵੇਖਦਿਆਂ ਆਖਿਆ, ਭਾਵੇਂ 10 ਦਿਨ, ਭਾਵੇਂ 8 ਦਿਨ, ਪਰ ਪਾਲ ਨੇ ਤੇਰੇ ਨਾਲ ਇਹ ਹੱਕ ਤਾਂ ਲਿਆ ਹੀ ਸੀ ਨਾ। ਕੰਮੀ ਨੂੰ ਨਾ ਗੁੱਸਾ ਆਇਆ ਨਾ ਰੋਣ। ਸਿਰਫ ਉਹਨੂੰ ਇਹ ਜਾਪਿਆ ਕਿ ਇਹਨਾਂ 2 ਮਿੰਟਾਂ ਵਿੱਚ ਉਹਨੂੰ ਇੱਕ ਤੇਜ਼ ਬੁਖਾਰ ਚੜ੍ਹ ਗਿਆ ਸੀ। ਉਹਦੇ ਸਿਰ ਨੂੰ ਚੱਕਰ ਆਉਂਦੇ ਪਏ ਸਨ। ਉਹਦੀਆਂ ਲੱਤਾਂ ਕੰਬਦੀਆਂ ਪਈਆਂ ਸਨ। ਤੂੰ ਮੈਨੂੰ ਮਾਫ਼ ਨਹੀਂ ਕਰ ਸਕਦੀ ਕੰਮੀ? ਅੱਜ ਮੈਂ ਤੈਨੂੰ ਬੜਾ ਦੁਖਾਇਆ ਸੀ। ਰਾਤ ਨੂੰ ਸੁਮੇਸ਼ ਨੇ ਕੰਮੀ ਦੇ ਕੋਲ ਬਹਿੰਦਿਆਂ ਆਖਿਆ। ਕੰਮੀ ਨੇ ਆਪਣਾ ਸਿਰ ਆਪਣੇ ਗੋਡਿਆਂ ਉੱਤੇ ਰੱਖ ਦਿੱਤਾ। ਉਹਦਾ ਜੀਅ ਕੀਤਾ ਉਹ ਆਖੇ, ਪਰ ਸੁਮੇਸ਼, ਇਹ ਤੈਨੂੰ ਪਹਿਲਾਂ ਪਤਾ ਨਹੀਂ ਸੀ? ਅੱਜ ਕੋਈ ਨਵਾਂ ਪਤਾ ਲੱਗਿਆ ਏ? ਮੇਰੀ ਜ਼ਿੰਦਗੀ ਵਿੱਚ ਇਹੋ ਜਿਹਾ ਤਾਂ ਕੁਝ ਨਹੀਂ ਸੀ ਜਿਹੜਾ ਮੈਂ ਛੁਪਾਇਆ ਹੋਇਆ ਸੀ, ਪਰ ਕੰਮੀ ਕੋਲੋਂ ਕੁਝ ਨਾ ਆਖਿਆ ਗਿਆ। ਸੁਮੇਸ਼ ਨੇ ਹੱਥ ਨਾਲ ਕੰਮੀ ਦਾ ਸਿਰ ਉੱਚਾ ਕੀਤਾ। ਉਹਦਾ ਮੂੰਹ ਅੱਥਰੂਆਂ ਨਾਲ ਭਿੱਜਾ ਹੋਇਆ ਸੀ। ਕੰਮੀ ਦੇ ਦਿਲ ਵਿੱਚ ਇੱਕ ਵਲੇਲ ਆਇਆ। ਸੁਮੇਸ਼, ਤੇਰੀ ਜ਼ਿੰਦਗੀ ਵਿੱਚ ਵੀ ਤਾਂ ਮੇਰੇ ਤੋਂ ਪਹਿਲਾਂ ਇੱਕ ਕੁੜੀ ਆਈ ਸੀ। ਭਾਵੇਂ ਤੂੰ ਆਖਦਾ ਸੀ ਕਿ ਤੈਨੂੰ ਉਹਦੇ ਨਾਲ ਪਿਆਰ ਨਹੀਂ ਸੀ, ਪਰ ਕਦੇ ਮੈਂ ਵੀ ਕੁਝ ਆਖਿਆ ਏ? ਸ਼ਾਇਦ ਸ਼ਿਕਵਾ ਸਿਰਫ ਮਰਦ ਹੀ ਕਰਦੇ ਨੇ। ਅਤੇ ਕੰਮੀ ਨੇ ਆਪਣੇ ਵਲੇਲ ਨੂੰ ਕੋਈ ਹਰਫ ਨਾ ਦਿੱਤਾ। ਤੇਰੇ ਅਥਰੂ ਮੈਨੂੰ ਸ਼ਰਮਿੰਦਿਆਂ ਕਰਦੇ ਨੇ ਕੰਮੀ, ਸੁਮੇਸ਼ ਨੇ ਇੱਕ ਹਲੀਮੀ ਨਾਲ ਆਖਿਆ ਅਤੇ ਕੰਮੀ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਸੁਮੇਸ਼ ਦੇ ਨਿੱਘੇ ਸਾਹਾਂ ਨਾਲ ਕੰਮੀ ਦੇ ਦੁਖੇ ਹੋਏ ਮਨ ਉੱਤੇ ਜਿਵੇਂ ਇੱਕ ਟਕੋਰ ਹੋਣ ਲੱਗ ਪਈ।